अस्सलाम वालेकुम जी। पिजन एंकर जेदी मलिक के एक नए अंदाज के साथ आज खारिया में हसब वादा पहुंच चुका हूं जी। और आज का ये मेरा सेगमेंट जो आप अभी लाइव देखेंगे, इंशाल्लाह ताला आपको मैं खारिया के हवाले से बहुताशरी पार्टी का एक भरपूर कवरेज के लिए हाजिर हुआ। और ये छत इस वक्त जिस पे मैं मौजूद हूँ, ये अकरम उर्फ कामा, मलिक अकरम उर्फ कामा की छत है जो जी मलिक एजाज भी बाद में बात करते हैं जी। और बहुताशरी पार्टी का चूंकि लाहौर में वो चैंपियन भी रहे हैं जी, ज़बरदस्त प्लेयर हैं जी। कबूतर परवरी के हवाले से बहू शरीफ का नाम एक जाना पहचाना, लाहौर का एक बहुत बड़ा नाम है जी, इसमें कोई शक नहीं। मलिक अयाज का कह लें, मलिक जमशेद खोखर का कह लें, या फिर ऐसे उस्ताद अशरफ साहब कह लें, जितने भी ये बड़े लोग हैं इनका तलक लाहौर से है। आज उन्हीं की छत पे मुझे आने का मौका मिला है जी। उनकी मेहरबानी है कि जितने भी इधर छतें हैं इस वक्त जी बगवाल में बहुताश शरीफ पार्टी के हवाले से, उनको लाइव कवरेज देंगे और मज़ा आएगा जी। मेरे साथ मेरे कुछ दोस्त हैं जी, मैं वेलकम करता हूं उनको जी। जी शाह जेब साहब कसूरी, वालेकुम अस्सलाम वरहमतुल्लाहि वबरकातुहू। शफीक राणा साहब कवेसिया जी, जी रफीक गुजर साहब वेलकम कहते हैं जी। आज़म राणा साहब वेलकम जी मेरे होम ग्राउंड से जी। राणा साहब कैसे हैं जी? ठीक है जी। राणा साहब इस वक्त जी खारिया में मौजूद हूँ जी, आज ज़बरदस्त शौक के साथ एक नए तरीके से नए अंदाज से आप लोगों के साथ इंशाल्लाह पेश होंगे। ये जो छत इस वक्त आप भी देख रहे हो, मैं भी देख रहा हूँ, ये बहुत अभी अंडर डेवलप है जी, डेवलपिंग इसकी जारी सारी है, लेकिन कारकर्दगी शानदार रही है इनकी जी। चले जी, अकमल भट्टी साहब आए हैं जी, अकरम गुजर साहब आए हैं जी समंदरी से जी, आगा जी यूनान से मेरे साथ आए हैं जी, वेलकम कहते हैं जी। मैं अपने शो में सारे चाहने वालों को वेलकम करता हूँ जी। जवाद हैदर वेलकम जी, आपके लिए भी फूल है जी मेरी तरफ से जी। आगा जी वालेकुम अस्सलाम। मोहम्मद अहमद साहब आए हैं जी, अवैस मलिक साहब आए हैं जी। दोस्तों मैं शुरू करता हूँ, इससे पहले थोड़ा सा इधर लेके आओ मेरी तरफ से, उधर से बस, नहीं नहीं उधर से। जी दोस्तों, आज की ये ज़्यादा ये बड़ी छत नहीं है जिस पे इस वक्त मैं मौजूद हूँ, ये अंडर कंस्ट्रक्शन है अभी। और इसकी कारकर्दगी के हवाले से मैं बयान नहीं करूँगा, क्योंकि दो या तीन माह पहले इन्होंने ये छत डेवलप की है जी। रोमेल जवेद वेलकम जी, रजान अपना तोबा से आया जी। रोमेल जवेद, रोमेल जी कैसे हैं जी? तैयारी अच्छी हो रही है जी? आपके साथों के शहर में हूँ जी, गुजरात के साथ है जी, बिल्कुल जी।
काला गुजर से मेरी बात हुई थी जी, रुमेल भाई जी, अवैस मलिक साहब, वालेकुम सलाम, बहुत शुक्रिया, बहुत शुक्रिया। अच्छा दोस्तों, तो मैं अपडेट कर रहा था आपको कि इस वक्त मैं बगवाल में मौजूद हूँ जी। ये गुजरात और खारिया का दोनों का इलाका है जी, ऐसे ही है जी। और इकराम कामा साहब मेरे साथ मौजूद है जी, दिखाते हैं जी। हाँ जी इकराम भाई, अस्सलाम वालेकुम जी। इकराम भाई कैसे हैं जी? इकराम भाई दोस्त आपको देख रहे हैं जी सर। जी बहुत शुक्रिया जी, थोड़ा सा इधर इधर घुमा दें जी कैमरा, इधर ज़्यादा अच्छा है जी। आप भी आ जाएं इधर, पीछे आ जाएं। इकराम भाई एक तो आपका बहुत शुक्रिया, आपने टाइम दिया, ठीक है जी। ये दोस्त ये सारे इधर शौकीन हैं, ठीक है जी। ये जो छत है ये मलिक मकसूद ऑफ अकाड़ा, उनकी ज़र निगरानी, मकसूद साहब की ज़र निगरानी ये छत चल रही है जी। और आपका अगर बैकग्राउंड देखा जाए तो बहुत बड़े उस्ताद है जी, बहुत बड़ा नाम है जी, बहुत आशी पार्टी हर साहब ग्रेट हैं जी। कल मेरी उनसे बात भी हुई थी और वो चैम्पियन भी रहे हैं लाहौर के हवाले से। मुझे बहुत खुशी हुई आप लोगों से, आपसे मिलकर बहुत ज़्यादा खुशी हुई है। बहुत शुक्रिया आपका। ये जो छत मैं अभी देख रहा हूँ, अभी बन रही है, ठीक है जी। इसमें मैं देख रहा हूँ कि अभी कोई इतना ज़्यादा अच्छा इंतजाम नहीं है आपका, ठीक है। तीन भाव हैं, लेकिन इसमें जो मैंने पोस्टें आप लोगों की बनाई थी वो तो आपकी कारकर्दगी बड़ी शानदार थी। बस उस्तादा की मेहरबानी है जी, अल्लाह पाक का शुक्र है, साडा करम है, माफ दी दुआ है। असीं तीन माहौल ने कबूतर रखे जी, ठीक है। साडे नाल ही छत है सान जट धाम, उस्ताद फरम दे शागिर्द ने अमरे कलात अमरा कलात हो जी। असीं तीन माह हो गए सानू छत बनाया, एक माह असीं कबूतर बाहर कढ़े ने साडे नाल बाजी ला ली। अच्छा, ते पंज दिन लगातार बाजी, 20 कबूतर है फिक्स जी, ठीक है। ते असीं उहनां नूं अलहमदुल्ला 50 तों 60 घंटे दी ड्यूटी ते जुटे आ। ਅਤੇ ਸਾਡੇ ਉਸਤਾਦਾਂ ਦੀ ਮਿਹਰਬਾਨੀ ਹੈ, ਬੜੀ ਨੇਕੀ ਹੈ ਸਾਡੇ ਤੋਂ ਉਸਤਾਦਾਂ ਦੀ ਕਿ ਅਸੀਂ ਇਸ ਕਾਬਲ ਨਹੀਂ ਜਿਸ ਕਾਬਲ ਨਾਲ ਸਾਨੂੰ ਬਣਾਇਆ ਮਹੀਨੇ ਦੇ ਅੰਦਰ। ਅੱਛਾ ਕਰਾਮ ਭਾਈ, ਮੈਂ ਦੇਖ ਰਿਹਾ ਕਿ ਜਿੰਨੇ ਇਲਾਕੇ 'ਚ ਥਰੂ ਆਊਟ ਅਸੀਂ ਫਿਰਦੇ ਹਾਂ ਨਾ, ਬਹੁਤ ਸਾਰੇ ਇਲਾਕੇ ਜਾਈਦਾ ਸ਼ੌਕ ਕਰਨ ਵਾਸਤੇ। ਤੁਸੀਂ ਦੋਸਤੋ ਤੁਸੀਂ ਇੱਧਰ ਨਾਲ ਇੱਧਰ ਆ ਜਾਓ, ਤਾਂ ਤੁਸੀਂ ਜ਼ਿਆਦਾ ਨੂਰ ਆਓਗੇ, ਮੇਰਾ ਜ਼ਰੂਰੀ ਨਹੀਂ ਹੈਗਾ, ਆਓ ਤੁਸੀਂ ਵੀ ਨਾਲ ਆਓ, ਤੁਸੀਂ ਨਾਲ ਆਓ। ਹਾਂਜੀ ਠੀਕ ਹੈ ਜੀ ਸਰ। ਅੱਛਾ ਮੈਂ ਇਹ ਦੇਖ ਰਿਹਾ ਹੂੰ ਕਿ ਪੂਰੇ ਪਾਕਿਸਤਾਨ ਮੇਂ ਜਿਸ ਜਗ੍ਹਾ ਪੇ ਜਾਤੇ ਹੈ ਫੈਸਲਾਬਾਦ ਕੋ ਛੋੜ ਕੇ ਜੀ, ਵਹਾਂ ਫਿਕਸ ਬਾਦੀਆਂ ਹੋਤੀ ਹੈ ਫੈਸਲਾਬਾਦ ਮੇਂ ਜੀ ਜੀ, ਲੇਕਿਨ ਕਰਾਚੀ ਮੇਂ, ਲਾਹੌਰ ਮੇਂ, ਜੇਹਲਮ ਮੇਂ, ਖਾਰੀਆਂ ਮੇਂ, ਪਿੰਡੀ ਮੇਂ, ਪਿਪਲਾ ਮੇਂ, ਯੇ ਵੋ ਕਈ ਫਿਕਸ ਬਾਦੀਆਂ ਨਹੀਂ ਹੋਤੀ। ਯੇ ਮੈਂ ਸੁਣ ਕੇ ਬਹੁਤ ਹੈਰਾਨ ਹੂੰ ਕਿ 5 ਰੋਜ਼ਾ ਆਪਕੀ ਬਾਦੀਆਂ ਥੀ 20 ਕਬੂਤਰੋਂ ਕੇ ਸਾਥ, ਠੀਕ ਹੈ ਜੀ। ਔਰ ਕਿਤਨੇ ਘੰਟੇ ਕੀ ਆਪਨੇ ਲੀਡ ਲੀ? 50-60 ਘੰਟੇ, 50-60 ਘੰਟੇ ਕੀ ਲੀਡ ਸੇ ਆਪਨੇ ਉਨਕੋ ਓਪਨ ਕੀਆ ਜੀ। ਉਸਤਾਦ ਮਕਸੂਦ, ਛੱਤ ਬਣਿਆ ਵੀ ਤਕਰੀਬਨ 8-10 ਸਾਲ ਹੋ ਗਏ, ਸਾਡੀ ਛੱਤ ਬਣਿਆ 2 ਮਹੀਨੇ ਹੋਏ। ਹਾਂ ਐਸੇ ਇੱਕ ਉਹਨਾਂ ਦਾ ਪ੍ਰੋਗਰਾਮ ਮਿਸ਼ਨ ਇਹ ਸੀ ਕਿ ਇਹਨਾਂ ਦੀ ਛੱਤ ਨਵੀਂ ਹੈ ਅਤੇ ਅਸੀਂ ਇਹਨਾਂ ਨੂੰ ਵਿਨ ਕਰ ਲਾਉਂਦੇ, ਲੇਕਿਨ ਸਾਨੂੰ ਰੱਬ ਦੀ ਦਾਤ ਨੇ ਅਤੇ ਉਸਤਾਦ ਸਾਡੇ ਬਹੁਤ ਅੱਛੇ ਨੇ, ਅੱਲਾ ਪਾਕ ਉਹਨਾਂ ਨੂੰ ਜ਼ਿੰਦਗੀ ਦੇਵੇ, ਅਤੇ ਉਹਨਾਂ ਦੀ ਵਜ੍ਹਾ ਅਸੀਂ ਕਾਮਯਾਬ ਹੋ ਗਏ ਹਾਂ, ਸ਼ੁਕਰ ਅਲਹਮਦੁਲਿਲਾ ਮਾਸ਼ਾ। ਅਤੇ ਮੇਰੇ ਦੋਸਤ ਭਰਾ ਸਾਰੇ ਮੇਰੇ ਨਾਲ ਰਲ ਕੇ ਸ਼ੌਕ ਵੀ ਕਰਦੇ ਨੇ ਅਤੇ ਬਹੁਤ ਜ਼ਿਆਦਾ ਮੇਰੀ ਹੈਲਪ ਵੀ ਕਰਦੇ ਨੇ। ਪਹਿਲਾਂ ਛੱਤ ਹੈ, ਮੈਂ ਇਕੱਲੇ ਸ਼ੌਕ ਕਰਦਾ ਸੀ, ਲੇਕਿਨ ਭਰਾ ਨੂੰ ਮੇਰੇ ਨਾਲ ਬਾਹਮਣ ਬਣੀ ਹੈ ਅਤੇ ਮੈਨੂੰ ਇਹਨਾਂ ਦੀ ਵਜ੍ਹਾ ਨਾਲ ਕੋਈ ਟੈਨਸ਼ਨ, ਕੋਈ ਦਿੱਕਤ ਨਹੀਂ ਹੁੰਦੀ ਹੈ ਵੀ, ਜਿਸ ਤਰ੍ਹਾਂ ਮਰਜ਼ੀ ਮੈਂ ਸ਼ੌਕ ਕਰਾਂ ਮੈਨੂੰ ਮਸਲਾ ਨਹੀਂ ਹੈ। ਅੱਛਾ ਮੇਰੇ ਨਾਲ ਦੋਸਤ ਆਏ ਨੇ, ਮੈਂ ਤਾਰਫ ਨਾ ਕਰਾਂ, ਤੁਹਾਡਾ ਨਾਂ ਦਾ ਦੋਸਤਾਂ ਨੂੰ ਪਤਾ ਲੱਗਾ ਜੀ, ਇਕਰਾਮ ਕਮਾ ਸਾਹਿਬ ਜੀ, ਇਹ ਜਨਾਬ ਉਸਤਾਦ ਮਕਸੂਦ ਆਫ ਅਕਾੜਾ ਦੇ ਚਿਹਤੇ ਅਤੇ ਲਾਡਲੇ ਸ਼ਾਗਿਰਦਾਂ ਸ਼ੁਮਾਰ ਹੁੰਦੇ ਨੇ ਜੀ, ਔਰ ਜ਼ਬਰਦਸਤ ਸ਼ੌਕੀਨ ਹੈ। ਮੈਂ ਇਹਨਾਂ ਤੋਂ ਅੰਦਾਜ਼ਾ ਲਗਾ ਰਿਹਾ, ਜਿਹੜੇ ਬੰਦੇ ਫਿਕਸ ਕਬੂਤਰ ਉਡਾ ਸਕਦੇ ਨੇ ਨਾ, ਉਹਨਾਂ ਤੋਂ ਅੱਛਾ ਸ਼ੌਕੀਨ ਕੋਈ ਨਹੀਂ ਹੋਏਗਾ। ਅੱਛਾ ਇਹ ਮੇਰੇ ਦੋਸਤ, ਮੈਂ ਅਸੀਂ ਛੱਡ ਕੇ ਆਇਆ ਮੋਟਰਸਾਈਕਲ ਇਹਨਾਂ ਨੂੰ ਸਾਹਮਣੇ ਜੀ, ਕੀ ਨਾਂ ਤੁਹਾਡਾ ਜੀ? ਕਮਰਾਨ ਭਾਈ, ਤੁਸੀਂ ਵੀ ਸ਼ੌਕੀਨ ਹੋ ਜੀ? ਕਮਰਾਨ ਭਾਈ ਕਾਮੀ ਬਾਈ ਦੇ ਨਾਲ ਹੀ ਹੁੰਦੇ ਨੇ ਜੀ, ਇਹ ਵੀ ਸ਼ੌਕੀਨ ਹੈ ਜੀ ਮਾਸ਼ਾਅੱਲਾ। ਤੁਹਾਡਾ ਕੀ ਨਾਂ ਜੀ? ਪਠਾਨ।
ਅਲੀ ਪਠਾਨ ਗਨੀ ਖਾਨ ਪਠਾਨ ਜੀ ਆ ਤੁਸੀਂ ਵੀ ਸ਼ਕੀਨ ਹੋ ਲਓ ਜੀ ਗਨੀ ਬਾਈ ਵੀ ਜ਼ਬਰਦਸਤ ਇਹਨਾਂ ਦੀ ਹੈਲਪ ਕਰਦੇ ਨੇ ਉਡਾਨ ਦੇ ਵਿੱਚ ਜਾਂ ਕਬੂਤਰਾਂ ਨੂੰ ਸੰਭਾਲਣ ਦੇ ਵਿੱਚ ਸਾਰਾ ਜੀ ਤੁਹਾਡਾ ਕੀ ਨਾਂ ਜੀ ਸੰਦਕ ਹੁਸੈਨ ਸੰਦਕ ਬਾਈ ਸੰਦਕ ਬਾਈ ਤੁਸੀਂ ਤੇ ਮਾਸ਼ਾਅੱਲਾ ਲੱਗਦਾ ਪੱਕੇ ਪੱਕੇ ਕਵੀ ਬਾਈ ਦਾ ਨਾਮ ਜੀ ਮੈਂ ਸਤਾਰ ਭਾਈ ਸਾਹਿਬ ਦਾ ਸ਼ਗਿਰਦ ਜੀ ਹਾਂ ਅੱਛਾ ਤੁਸੀਂ ਉੱਥੋਂ ਸਾਡੇ ਲੋ ਆਏ ਹੋ ਸਾਡੇ ਛੱਡ ਦੋ ਨਹੀਂ ਮੈਂ ਇੱਥੇ ਦੇ ਨਾਲ ਲੜੀ ਲੜੀ ਦਾ ਮੈਂ ਸੁਣਿਆ ਮੈਂ ਦੇਖਿਆ ਵੀ ਅੱਛਾ ਰੋਡ ਦੇ ਤੋਂ ਮੈਂ ਬਿਲਕੁਲ ਲੜੀ ਦਾ ਮੈਂ ਉਸਤਾਦ ਮਕਸੂਦ ਸਾਹਿਬ ਦਾ ਸ਼ਗਿਰਦ ਹਾਂ ਮੈਂ ਮਾਸ਼ਾਅੱਲਾ ਇਜਾਜ਼ ਭਾਈ ਨਾਲ ਮੈਂ ਸ਼ੋਕ ਕਰ ਰਿਹਾ ਇਸ ਟਾਈਮ ਅੱਛਾ ਸਦਕ ਭਾਈ ਮੈਂ ਇੱਕ ਚੀਜ਼ ਜਿਹੜੀ ਨਾ ਇਹ ਨਹੀਂ ਮੇਰੇ ਲਈ ਆ ਮੈਂ ਜਿਹੜੀ ਨੋਟ ਕਰਦਾ ਪਿਆ ਕਿ ਉਸਤਾਦ ਮਕਸੂਦ ਜਿਹੜਾ ਨਾ ਉਹ ਇਸ ਇਲਾਕੇ 'ਚ ਬੜਾ ਛਾਇਆ ਹੋਇਆ ਸਰ ਬਹੁਤ ਆਸ਼ਰੀ ਪਾਰਟੀ ਬੜੀ ਛਾਈ ਹੋਈ ਹੈ ਅਲਹਮਦੁਲਿਲਾ ਅਲਹਮਦੁਲਿਲਾ ਉਸਤਾਦ ਮਕਸੂਦ ਸਾਹਿਬ ਜਿਤਨੇ ਅੱਛੇ ਦੋਸਤ ਮਿਲਣਸਾਰ ਔਰ ਬਹੁਤ ਪਿਆਰ ਕਰਨ ਵਾਲੇ ਉਸਤਾਦ ਮਾਸ਼ਾਅੱਲਾ ਮਾਸ਼ਾਅੱਲਾ ਅੱਛਾ ਜੀ ਅਲਹਮਦੁਲਿਲਾ ਅਲਹਮਦੁਲਿਲਾ ਉਹਨਾਂ ਦੀ ਜ਼ੇਰੇ ਸਰਪ੍ਰਸਤੀ ਬਹੁਤ ਅੱਛੀ ਕਾਰਕਰਦਗੀ ਹੈ ਜਿਤਨੇ ਵੀ ਛੱਤਾਂ ਹਨ ਅਲਹਮਦੁਲਿਲਾ ਬਹੁਤ ਅੱਛੀ ਕਾਰਕਰਦਗੀ ਹੈ ਮਾਸ਼ਾਅੱਲਾ ਸਾਡੀ ਦੁਆ ਹੈ ਕਿ ਅੱਲਾਹ ਤਾਲਾ ਇੱਕ ਦੋਸਤ ਮੇਰੇ ਨਾਲ ਹੋਰ ਹੈ ਜੀ ਠੀਕ ਹੈ ਜੀ ਕੋਈ ਨਹੀਂ ਬਸ ਠੀਕ ਹੈ ਜੀ ਇੱਕ ਦੋਸਤ ਮੇਰੇ ਨਾਲ ਹੋਰ ਹੈ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਅਲੀ ਨਿਸ਼ਾਨ ਔਰ ਅਫਸ਼ਾਨਾ ਕਹਿੰਦੇ ਨੇ ਮੈਨੂੰ ਅਫਸ਼ਾਨਾ ਭਾਈ ਤੁਸੀਂ ਸਾਨੂੰ ਲੈ ਕੇ ਆਏ ਹੋ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਹੈਲਪ ਆਊਟ ਕੀਤਾ ਜੀ ਮੈਂ ਥੱਕ ਵਾਸਤੇ ਬਹੁਤ ਗਿਆ ਸੀ ਲੇਕਿਨ ਤੁਸੀਂ ਲੈ ਕੇ ਤੁਹਾਨੂੰ ਆਏ ਹੋ ਨਾਲ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਵੀ ਨਾਲ ਭਾਈ ਜਾਂਦੇ ਸ਼ੌਕ ਕਰਦੇ ਜੀ ਮੈਂ ਭਾਈ ਕਰਾਮ ਤੋਂ 4 ਸਾਲ ਤੋਂ ਮੈਂ ਇਹਦਾ ਭਰਾ ਬਣੇ ਹਾਂ ਅਤੇ ਅਸੀਂ ਇਕੱਠੇ ਸ਼ੋਕ ਕਰਨੇ ਹਾਂ ਅਤੇ ਇਨਸ਼ਾਅੱਲਾ ਜਿਨ੍ਹਾਂ ਦਾ ਜ਼ਿੰਦਗੀ ਹੈ ਅਸੀਂ ਦੋਵੇਂ ਭਰਾ ਹੀ ਰਹਾਂਗੇ ਅਤੇ ਇਕੱਠੇ ਸ਼ੋਕ ਕਰਦੇ ਰਹਾਂਗੇ ਇਨਸ਼ਾਅੱਲਾ ਇਨਸ਼ਾਅੱਲਾ ਕੀ ਬਾਤ ਅੱਛਾ ਕਾਬੀ ਭਾਈ ਹੁਣ ਆਉਂਦੇ ਹਾਂ ਆਪਾਂ ਅਸਲ ਸਵਾਲੋ ਜਵਾਬ ਦੀ ਤਰਫ ਚਲਦੇ ਹਾਂ ਉਸਤਾਦ ਮਕਸੂਦ ਨੇ ਤੁਹਾਨੂੰ ਇੱਦਾਂ ਦੀ ਕਿਹੜੀ ਸ਼ੈ ਉਹ ਦੱਸੀ ਹੈ ਕਿ ਜਿਹੜਾ ਤੁਸੀਂ ਫਿਕਸ ਕਬੂਤਰ ਉਡਾਉਂਦੇ ਹੋ ਕਿਉਂਕਿ ਇਹ ਬਹੁਤ ਮੁਸ਼ਕਲ ਕੰਮ ਹੈ ਫਿਕਸ ਕਬੂਤਰ ਉਡਾਉਣੇ ਕੱਢਣ ਪਾਉਣ ਕੋਈ ਨਹੀਂ ਅਤੇ ਮਸਲਸਲ ਦੀ ਬਾਤ ਜਿਹੜੀ ਹੈ ਇਸ ਤਰ੍ਹਾਂ ਹੈ ਨਾ ਜੀ ਉਹ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਮੇਨਟੇਨ ਕਰਦੇ ਹੋ ਤੁਹਾਨੂੰ ਤਾਂ ਬੜੀ ਸਖਤ ਮਿਹਨਤ ਕਰਨੀ ਪੈਂਦੀ ਹੋਣੀ ਰੋਜ਼ ਕਬੂਤਰ ਬਣਾਉਣੇ ਰੋਜ਼ ਕਬੂਤਰ ਉਹਨਾਂ ਦਾ ਵੇਟ ਪੂਰਾ ਕਰਨਾ ਰੋਜ਼ ਉਹਨਾਂ ਦੀ ਤਿਆਰੀ ਕਰਨੀ ਔਰ ਫਿਰ ਲਿਆ ਕੇ ਮੁੜ ਕੇ ਉਹਨਾਂ ਕੋਲ ਟਾਈਮ ਹੀ ਪੂਰਾ ਲੈਣਾ ਜੀ ਇਹ ਤਾਂ ਸਿਰਫ 5 ਦਿਨ ਸੀ ਨਾ ਕਿ ਅਗਰ ਸਾਡੇ 10 ਦਿਨ ਵੀ ਬਾਜ਼ੀ ਹੁੰਦੀ ਨਾ ਮੈਨੂੰ ਇਤਨਾ ਯਕੀਨ ਆ ਆਪਣੇ ਉਸਤਾਦ ਦੇ ਮੋਹਤਰਮ ਦਾ ਕਿ ਮੈਂ 10 ਦਿਨ ਵੀ ਬਾਜ਼ੀ ਉਡਾਂ ਤਾਂ ਇਸ ਨੂੰ ਚੰਗੀ ਕਾਰਗਰਦਗੀ ਹੈ ਕੀ ਬਾਤ ਹੈ ਮਜ਼ਾ ਆ ਗਿਆ ਅੱਛਾ ਜੀ ਦੋਸਤੋ ਮੈਂ ਨਾ ਇਸ ਵਕਤ ਦੇਖੋ ਠੀਕ ਆ ਰਿਹਾ ਸਾਰਾ ਚਿਹਰਾ ਜੀ ਠੀਕ ਹੋ ਗਿਆ ਹਾਂ ਬਸ ਠੀਕ ਆ ਇਕਰਾਮ ਭਾਈ ਕੁਝ ਕਬੂਤਰ ਤੁਹਾਡੇ ਜਿਹੜੇ ਨਾ ਇਸ ਸੀਜ਼ਨ 'ਚ ਉੱਡੇ ਨੇ ਉਹਨਾਂ ਦਾ ਮੈਂ ਚਾਹਾਂਗਾ ਕਿ ਮੇਰੇ ਦੋਸਤ ਸ਼ੌਕ ਵੀ ਕਰਨ ਮੈਂ ਉਸ ਤੋਂ ਪਹਿਲਾਂ ਨਾ ਕੁਝ ਜਿਹੜਾ ਨਾ ਛੱਤ ਦਿਖਾਉਣੀ ਚਾਹੁੰਦਾ ਤੁਹਾਡੀ ਜਿਹੜੀ ਨਾ ਇਹ ਤੁਹਾਡੇ ਰਾਊਂਡ ਅਬਾਊਟ ਦੀ ਜਿਹੜੀ ਨਾ ਤੁਹਾਡੀ ਛੱਤ ਇਹ ਇਲਾਕਾ ਜਨਾਬ ਇਸ ਵਕਤ ਜੀ ਮੇਰੇ ਕੋਲ ਜੀ ਮੈਂ ਜੇ ਦਿਖਾਉਣਾ ਤੁਹਾਨੂੰ ਇੱਧਰ ਦਿਖਾਵਾਂ ਤੇ ਇਹ ਡੀਂਗ ਦਾ ਇਲਾਕਾ ਹੈ ਜੀ ਸਾਰਾ ਜੀ ਠੀਕ ਹੈ ਜੀ ਇਹ ਡੀਂਗ ਦਾ ਉਹ ਇਲਾਕਾ ਜਿਹਦੇ ਮੁਤਲਕ ਮੈਂ ਪੋਸਟਾਂ ਬਣਾਉਂਦਾ ਸੀ ਅਤੇ ਮੈਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਇਲਾਕਾ ਐਡਾ ਖੂਬਸੂਰਤ ਹੋਏਗਾ ਇਸ ਟਾਈਮ ਮੈਂ ਡੇਰੇ ਦੇ ਵਿੱਚ ਮੌਜੂਦ ਹਾਂ ਜੀ ਔਰ ਇਹ ਸਾਰੀਆਂ ਕੋਠੀਆਂ ਡੀਂਗ ਦੀਆਂ ਨਜ਼ਰ ਆ ਰਹੀਆਂ ਨੇ ਜੀ ਸੋਰੀ ਬਗਵਾਲ ਦੀਆਂ ਨਜ਼ਰ ਆ ਰਹੀਆਂ ਜੀ ਇੱਥੋਂ ਡੀਂਗ ਕਿੰਨੀ ਦੂਰ ਹੈ ਜੀ ਅੱਛਾ ਠੀਕ ਹੋ ਗਿਆ ਅੱਛਾ ਜਿੰਨਾ ਕਿ ਉੱਥੋਂ ਆਇਆ ਸੀ ਇੰਨਾ ਕੁ ਜ਼ਿਆਦਾ ਲਓ ਜੀ ਇਹ ਬਗਵਾਲ ਦੇ ਖੂਬਸੂਰਤ ਮਕਾਨ ਜੀ ਇੱਥੇ ਇੱਕ ਮੇਰਾ ਬਹੁਤ ਪਿਆਰਾ ਦੋਸਤ ਜੀ ਮਲਕ ਸ਼ਹਿਜ਼ਾਦ ਗੁੱਲ ਦਾ ਤਾਂ ਮੈਨੂੰ ਅੱਜ ਪਤਾ ਲੱਗਾ ਕਿ ਉਹਨਾਂ ਨੂੰ ਗੁੱਲ ਕਹਿੰਦੇ ਨੇ ਜੀ ਅਤੇ ਅਸੀਂ ਤਾਂ ਉਹਨਾਂ ਨੂੰ ਮਲਕ ਸ਼ਹਿਜ਼ਾਦ ਬਗਵਾਲ ਹੀ ਲਿਖਦੇ ਹਾਂ ਜੀ ਦਾਦਾ ਬਗਵਾਲ ਅਤੇ ਉਹ ਉਹਨਾਂ ਦਾ ਵੀ ਘਰ ਇੱਥੇ ਹੈ ਅਤੇ ਉਹਨਾਂ ਦੀ ਛੱਤ 'ਤੇ ਅਸੀਂ ਜਾਵਾਂਗੇ ਜੀ ਇਨਸ਼ਾਅੱਲਾ ਤਾਲਾ ਉਹ ਵੀ ਗੱਪਸ਼ੱਪ ਤੁਹਾਨੂੰ ਕਰਾਵਾਂਗੇ ਲਓ ਜੀ ਮੈਂ ਨਾ ਹੁਣ ਇਸ ਨੂੰ ਇੱਧਰੋਂ ਲੈ ਕੇ ਆਉਂਦਾ ਜੀ ਕੱਢ ਕੇ ਜੀ ਲਓ ਜੀ ਠੀਕ ਹੋ ਗਿਆ ਜੀ ਦੋਸਤੋ ਲਓ ਜੀ ਹੁਣ ਨਾ ਸਾਨੂੰ ਜੀ ਤੁਸੀਂ ਕੁਝ ਮੇਰੇ ਦੋਸਤ ਨਾਲ ਮੇਰੇ ਨਾਲ ਜਵੇਦ ਰੁਮੇਲ ਬਾਈ ਤੁਹਾਡਾ ਬਹੁਤ ਸ਼ੁਕਰੀਆ ਜੀ ਅਭਿਆਸ ਮਲਕ ਸਾਹਿਬ ਬਹੁਤ ਸ਼ੁਕਰੀਆ ਜੀ ਦੋਸਤ ਕੁਝ ਨਾਲ ਮੇਰੇ ਨਾਲ ਨਵੇਂ ਰਲੇ ਨੇ ਜੀ
ਜੀ ਹਾਫਜ਼ ਉਮਰ ਬਾਈ ਆਏ ਨੇ ਜੀ, ਸਬੀਰ ਰਾਓ ਸਾਹਿਬ ਆਏ ਨੇ ਜੀ, ਕਾਮਰਾਨ ਸ਼ਦਾਦ ਸਾਹਿਬ ਆਏ ਨੇ ਜੀ, ਵੈਲਕਮ ਕਹਿਤੇ ਜੀ। ਕਿੱਟੂ ਭੱਟ ਬਹੁਤ ਸ਼ੁਕਰੀਆ ਜੀ, ਕਿੱਟੂ ਬਾਈ ਆਪਕਾ ਬਹੁਤ ਸ਼ੁਕਰੀਆ ਜੀ। ਕੁਛ ਦੋਸਤੋਂ ਕੋ ਸ਼ੌਕ ਕਰਵਾਏਗਾ ਜੀ ਅੱਜ ਜੀ। ਅੱਜ ਮੈਂ ਬਹੁਤ ਆਸ਼ਰੀ ਪਾਰਟੀ ਕੇ ਹਵਾਲੇ ਸੇ ਲਾਹੌਰ ਕੇ ਸਾਥ ਜਿਨਕਾ ਤਲਕ ਹੈ ਉਨਕੀ ਤਰਫ ਸੇ ਯੇ ਸਾਰੀ ਛੱਤੀ ਜਿਤਨੀ ਵੀ ਹੈ ਵੋ ਉਨਕੀ ਆਜ ਵਿਜ਼ਿਟ ਕਾ ਮੇਰਾ ਯੇ ਪਹਿਲਾ ਹੈ ਜੀ, ਪਹਿਲਾ ਯੇ ਸਟੇ ਹੈ ਜੀ ਇਧਰ ਜੀ, ਮਲਕਾ ਇਕਰਾਮ ਕੀ ਤਰਫ ਜੀ, ਮਲਕਾ ਇਕਰਾਮ ਔਰ ਕਮਾ ਬਾਈ ਕੀ ਛੱਤ ਪੇ ਜੀ। ਔਰ ਇਨਕੇ ਕਬੂਤਰ ਆਪਕੋ ਵੋ ਦਿਖਾਊਂਗਾ ਜੋ ਲਗਾਤਾਰ ਉੱਡੇ ਹੈ ਬਗੈਰ ਨਗੇ ਕੇ ਜੀ। ਔਰ ਜੀ ਆਗਾ ਬਾਈ ਬਹੁਤ ਸ਼ੁਕਰੀਆ ਜੀ, ਮੁਹੰਮਦ ਆਸਫ ਆਰ ਬਾਈ ਆਏ ਜੀ, ਜੀ ਆਲਸੋ ਮੈਕਸ ਜੀ, ਵੈਲਕਮ ਜੀ, ਵੈਲਕਮ ਜਨਾਬ, ਬਹੁਤ ਸ਼ੁਕਰੀਆ ਤੁਹਾਡਾ ਜੀ। ਜੀ ਮੁਹੰਮਦ ਕਮਰ ਬਾਈ ਆਏ ਨੇ ਜੀ, ਹਰੋਨ ਮਿਨਾਸ ਆਏ ਜੀ, ਜੀ ਬਸ ਮੁਹੰਮਦ ਸਬਤੈਨ, ਵੈਲਕਮ ਸਲਾਮ ਜਨਾਬ, ਬਹੁਤ ਸ਼ੁਕਰੀਆ ਜੀ। ਜੀ ਉਮਰੁੱਲਾ ਖਾਨ ਜੀ, ਵੈਲਕਮ ਜੀ। ਉਸਤਾਦ ਅਦਰ ਨਿਆਦੀ ਜੀ, ਕਸੂਰ ਤਾਂ ਸਾਨੂੰ ਵਾਚ ਕਰਦੇ ਪਏ ਨੇ, ਵੈਲਕਮ ਕਹਿੰਦੇ ਆਪਣੇ ਸ਼ੋਅ 'ਚ ਜੀ, ਬਹੁਤ ਸ਼ੁਕਰੀਆ ਜਨਾਬ। ਫਾਰੂਕ ਅਹਿਮਦ ਸਾਹਿਬ ਲੜਕਾ ਨੇ ਤੋਂ ਜੀ, ਫਾਰੂਕ ਬਾਈ ਕੀ ਹਾਲ ਹੈ ਜੀ, ਠੀਕ ਹੋ ਜੀ। ਜੀ ਪੀਰ ਅਜਾਜ ਸਾਹਿਬ, ਵੈਲਕਮ ਸਲਾਮ, ਬਹੁਤ ਸ਼ੁਕਰੀਆ ਜੀ ਆਪਕਾ, ਬਹੁਤ ਸ਼ੁਕਰੀਆ। ਪੀਰ ਸਾਹਿਬ ਬਹੁਤ ਦੂਰ ਆਏ ਹਾਂ ਜੀ ਦੋਸਤੋਂ ਕੇ ਸ਼ੌਕ ਲਈ, ਛੋਟੀ ਛੋਟੀ ਛੱਤੀਆਂ ਲੇਕਿਨ ਇਤਨਾ ਜ਼ਿਆਦਾ ਛੋਟੀ। ਜੀ ਲਾਈਵ ਹੋ ਜੀ, ਕਾਲ ਨਾ ਕਰੇ ਪਲੀਜ਼, ਖਾਨ ਸਾਹਿਬ ਅਭੀ ਕਾਲ ਨਾ ਕਰੇ, ਬਾਅਦ ਮੇ ਬਾਤ ਕਰਤਾ ਹੂੰ, ਮੁਝੇ ਪਤਾ ਆਪਕਾ ਇਲਾਕਾ ਹੈ ਜੀ, ਮੁਝੇ ਪਤਾ ਆਪਕਾ ਇਲਾਕਾ ਹੈ ਜੀ। ਖਾਨ ਸਾਹਿਬ ਬਾਅਦ ਮੇ ਕਰਤੇ ਹੈ ਬਾਅਦ ਜੀ, ਠੀਕ ਆ ਜੀ। ਉਮਰ ਬਾਈ ਬਹੁਤ ਸ਼ੁਕਰੀਆ ਆਪਕਾ ਜੀ, ਬਹੁਤ ਸ਼ੁਕਰੀਆ ਜੀ। ਰਾਣਾ ਸ਼ੌਕਤ ਸਾਹਿਬ ਜੀ ਫੈਸਲਾਬਾਦ ਸੇ ਮੇਰੇ ਪੀਰ ਬਾਈ ਹੈ ਜੀ। ਜੀ ਉਮਰ ਬਾਈ ਵਾਲੇਕੁਮ ਸਲਾਮ, ਆਪਕਾ ਬਹੁਤ ਸ਼ੁਕਰੀਆ ਜੀ। ਜੀ ਇਹ ਦੋ ਕੁਰਸੀ ਇੱਧਰ ਲੈ ਕੇ ਆਏ ਜੀ, ਦੋ ਕੁਰਸੀ ਇੱਧਰ ਲਾ ਕੇ ਰੱਖੋ ਜੀ। ਜੀ ਦੋਸਤੋ ਮੈਂ ਆਪਕੋ ਉਨ ਕਬੂਤਰੋਂ ਕਾ ਸ਼ੌਕ ਕਰਵਾ ਰਹਾ ਹੂੰ ਜੀ ਇਸ ਵਕਤ ਜੀ, ਜੋ ਬਹੁਤ ਅੱਛੇ ਉੜੇ ਵੀ ਹੈਂ ਔਰ ਲਾਜਵਾਬ ਪਰਵਾਦੋਂ ਕੇ ਸਾਥ ਇਹਨਾਂ ਨੇ ਇਨਕੀ ਜੀਤ ਮੇਂ ਅਹਿਮ ਕਿਰਦਾਰ ਅਦਾ ਕੀਆ ਹੈ ਜੀ, ਠੀਕ ਆ ਜੀ। ਹਾਂ ਜੀ ਦਿਖਾ ਲਿਆਓ ਜੀ ਸਪਤਾਨ ਭਾਈ, ਹਾਂਜੀ ਤਸਦਕ ਭਾਈ, ਤਸਦਕ ਭਾਈ ਆ ਜਾਓ ਲਓ ਜੀ। ਬਾਬਾ ਜੀ ਕਹਿੰਦੇ ਖੈਰ ਆ ਜੀ, ਅਸੀਂ ਉੱਥੇ ਦਿਖਾਉਂਦੇ ਹਾਂ ਜੀ, ਬਾਬੇ ਉਹਨਾਂ ਦਾ ਡੇਰਾ ਜੀ, ਅਤੇ ਬਾਬੇ ਸਾਡੇ ਕੋਲ ਡਰਦੇ ਪਏ ਨੇ ਆਉਣ ਤੋਂ ਜੀ, ਡੇਰਾ ਇਹਨਾਂ ਦਾ। ਸਲਾਮ ਅਲੈਕੁਮ ਬਾਬਾ ਜੀ, ਕੀ ਹਾਲ ਜੇ, ਅਤੇ ਆ ਜਾਓ ਸਾਡੇ ਨਾਲ ਫਿਰ ਕੋਈ ਸ਼ੌਕ ਸ਼ੁਕ ਕਰਾਈਏ ਤੁਹਾਡੇ ਵੀ ਨਾਲ, ਸਾਨੂੰ ਨਾਲ ਤੁਸੀਂ ਕਰਵਾਓ। ਹਾਂਜੀ ਕੀ ਹਾਲ ਤੁਹਾਡਾ, ਕੀ ਨਾਂ ਤੁਹਾਡਾ ਜੀ? ਯੂਸਫ ਅੰਕਲ, ਤੁਸੀਂ ਸਾਡੇ ਨਾਲ ਆਓ, ਸਾਡੇ ਨਾਲ ਸ਼ੌਕ ਸਾਨੂੰ ਕਰਵਾਓ ਇੱਥੇ ਬੈਠ ਕੇ ਜੀ। ਅੱਛਾ ਅੱਛਾ, ਚਲੋ ਜੀ ਜੀ ਆਪਣਾ ਸਦਕ ਭਾਈ ਬੈਠੋ ਨੀਚੇ ਇੱਥੇ ਆ ਜਾਓ, ਮੈਂ ਤਾਂ ਕਿ ਮੈਂ ਸ਼ੌਕ ਨਾਲ ਕਰਵਾਉਂਗਾ। ਲਓ ਦੋਸਤੋ ਹੁਣ ਜਿਹੜੇ ਤੁਹਾਨੂੰ ਮੈਂ ਕਬੂਤਰ ਦਿਖਾ ਰਿਹਾ ਜੀ, ਇਹ 20 ਕਬੂਤਰਾਂ ਦਾ ਟੂਰਨਾਮੈਂਟ ਸੀ ਇਹਨਾਂ ਦਾ। ਉਸਤਾਦ ਮਕਸੂਦ ਆਫ ਕਾੜਾ ਦੀ ਜ਼ਿਲ੍ਹੇ ਨਿਗਰਾਨੀ ਇਸ ਛੱਤ ਦੇ ਉੱਤੇ ਜਿੱਥੇ ਮੈਂ ਮੌਜੂਦ ਹਾਂ ਜੀ ਇਸ ਵਕਤ ਜੀ, ਔਰ ਬਹੁਤ ਆਸ਼ਰੀ ਪਾਰਟੀ ਕੇ ਹਵਾਲੇ ਸੇ ਇਹ ਪਹਿਲੀ ਛੱਤ ਹੈ ਜਿਸ ਕਾ ਮੈਂ ਵਿਜ਼ਿਟ ਅਭੀ ਆਪਕੋ ਮੈਨੇ ਸਟਾਰਟ ਕਰਵਾਇਆ ਜੀ, ਉਸ ਪਰ ਮੈਂ ਇਸ ਵਕਤ ਮੌਜੂਦ ਅਲੀ ਟਰੈਵਲ ਆਇਆ ਜੀ। ਜੀ ਬਹੁਤ ਸ਼ੁਕਰੀਆ ਜਨਾਬ ਬਾਸਤ ਤਰਾਰ ਬਾਈ, ਬਹੁਤ ਸ਼ੁਕਰੀਆ ਜੀ ਕਾਦੀ ਸ਼ਿਦਾਦ ਬਾਈ, ਬਹੁਤ ਸ਼ੁਕਰੀਆ ਆਪਕਾ ਜੀ। ਜੀ ਇਹ ਵੋ ਕਬੂਤਰ ਆਪਕੋ ਦਿਖਾਏਂਗੇ ਜਿਨਕੀ ਪਰਵਾਜ਼ੇ ਬਹੁਤ ਲੰਬੀ ਰਹੀ ਹੈ ਔਰ ਜੀਤ ਮੇਂ ਅਹਿਮ ਕਿਰਦਾਰ ਅਦਾ ਕਰਨ ਵਾਲੀ ਇਹ ਛੱਤ ਜੀ ਦਿਖਾਏ ਜੀ। ਜੀ ਸਾਡਾ ਕਬੂਤਰ ਹੈ ਮੇਰਾ ਜੀ, ਇਹ ਬਹੁਤ ਹੀ ਲਾਡਲਾ ਕਬੂਤਰ ਹੈ ਜਨਾਬ, ਮਲਕ ਮਲਕ ਭਾਈ ਹੈ ਨਾ। ਅੱਛਾ ਜੀ, ਮਲਕ ਅਜਾਜ਼ ਸਾਹਿਬ ਦਾ ਜਨਾਬ ਲਾਡਲਾ ਕਬੂਤਰ ਜੀ, ਕਿੰਨੀਆਂ ਪਰਵਾਹ ਰਹੀਆਂ ਜੀ ਇਹਨਾਂ ਦੀਆਂ ਜੀ? ਸਾਡੇ ਭਾਈ ਦੋ ਤੀ ਬਾਅਦ ਬੈਠਾ, ਹਰੇ ਦਿਨ ਵੀ ਇਹ ਵਿਨਰ ਕਬੂਤਰ ਹੀ ਬੈਠਾ, 3:15 ਵਜੇ ਐਸ ਜੇਡ ਦੇ ਵਿੱਚ ਐਡ ਹੁਣ ਬਾਅਦ ਹੀ 5 ਦਿਨ ਲਗਾਤਾਰ ਜੇਡ 6 ਹਨ। ਅੱਛਾ ਜੀ ਦੋਸਤੋ, ਇਹ ਕਬੂਤਰ ਅੱਸੂ ਚੁੱਡੇ ਨੇ ਜੀ, ਤੇ ਮਸਲਸਲ ਪਾਬੰਦ ਕਬੂਤਰ ਸਨ, 5 ਦਿਨ ਬਾਅਦ ਹੀ ਔਰ ਲਗਾਤਾਰ ਬਾਜ਼ੀ ਦੇ ਵਿੱਚ ਇਹ 5 ਵਜੇ ਤੋਂ ਬਾਅਦ ਬੈਠਦਾ ਰਿਹਾ ਜੀ, ਆਖਰੀ ਵੀ 3:15 ਵਜੇ ਬੈਠਾ। ਦੇਖੋ ਜੀ ਕਰੋ ਸ਼ੌਕ ਇਸ ਕਬੂਤਰ ਦਾ, ਤੁਹਾਨੂੰ ਮਜ਼ਾ ਆਏਗਾ ਜੀ।
ਮੈਂ ਇਹ ਦੇਖੋ ਦੇਸੀ ਜਿਹਾ ਕਬੂਤਰ ਲੱਗਦਾ ਜੀ ਐਡਾ ਬਿਲਕੁਲ। ਇਹ ਤੁਸੀਂ ਇਹਨੂੰ ਨਾ ਟੈਡੀ ਕਹਿ ਸਕਦੇ ਹੋ ਨਾ ਗੋਲਡਨ ਕਹਿ ਸਕਦੇ ਹੋ। ਦਿਖਾਓ ਜਿਹੜੇ ਪਰ ਜੀ ਇਹ ਮੋਹਰਾਂ ਵੀ ਦਿਖਾਓ ਜੀ, ਮੋਹਰੇ ਲੱਗੀ ਹੋਈ ਜੀ ਦੇਖਿਆ ਜੀ, ਸਾਰੀ ਮੋਹਰੇ ਲੱਗੀ ਹੋਈ ਜੀ ਇਸਕੋ ਜੀ। ਚੌਧਰੀ ਸ਼ਾਮ ਜੱਟ ਧੰਮਦੀਆਂ ਲੱਗੀਆਂ ਮੋਹਰਾਂ। ਹਾਂਜੀ ਇਹ ਜੀ ਬਾਜ਼ੀ ਇਨਕੀ 1-to-1 ਬਾਜ਼ੀ, ਅਕਰਾਮ ਬਾਈ ਕੀ ਬਾਜ਼ੀ, ਚੌਧਰੀ ਅਹਿਸਾਨ ਜੱਟ ਦਮ ਕੇ ਸਾਥ ਇਨਕੀ ਬਾਜ਼ੀ 1-to-1 ਤੈਅ ਹੋਈ ਸੀ। 20 ਕਬੂਤਰੋਂ ਕਾ ਟੂਰਨਾਮੈਂਟ ਥਾ ਇਹ, ਔਰ 5 ਦਿਨ ਲਗਾਤਾਰ ਪਾਬੰਦ ਕਬੂਤਰ ਥੇ ਜੀ, ਜ਼ਬਰਦਸਤ ਨਾਮ ਆ ਜੀ। ਇਹ 1-to-5 ਜੀਤਾ ਹੈ ਜੀ, 1-to-5 ਟਾਇਰ ਤੋਂ ਹਮਾਰੇ ਹੋ ਗਏ ਹੈ ਜੀ, ਟਾਇਰ ਮੋਟਰਸਾਈਕਲ ਤੁਸੀਂ ਲੈ ਜਾਓ। ਦਿਖਾ ਜੀ ਇਸਕਾ ਕੁੰਡਾ ਦਿਖਾਏ ਜੀ, ਦੋਸਤੋ ਕੋ ਸ਼ੌਕ ਕਰਵਾਏ ਕੈਸੇ ਉੱਠਤਾ ਰਹਾ ਹੈ, ਕੋਈ ਬਾਤ ਨਹੀਂ ਕੋਈ ਬਾਤ ਨਹੀਂ। ਲੈ ਜੀ ਦੋਸਤੋ ਇਸਕਾ ਕੁੰਡਾ ਦੇਖੇ, ਅਭੀ ਇਹ ਕਾਰਡ ਗੋਲ ਕਰ ਲਿਆ ਇਹਨਾਂ ਜ਼ਬਰਦਸਤ, ਮਾਸ਼ਾ ਅੱਲਾਹ ਕਿਆ ਬਾਤ ਹੈ। ਕੋਈ ਲੈਸ ਹੈ, ਲੈਸ ਹੈ, ਲੈਸ ਹੈ? ਅੱਛਾ ਠੀਕ ਹੈ ਜੀ, ਚਲੋ ਜੀ ਠੀਕ ਹੋ ਗਿਆ ਜੀ, ਠੀਕ ਹੋ ਗਿਆ। ਲੈ ਜੀ ਔਰ ਕਿਆ ਦਿਖਾ ਰਹੇ ਹਾਂ ਜੀ ਆਪ ਹਮੇਂ? ਸਾਡੀ ਰਾਮਪੁਰੀ ਮਾਦੀ ਹੈ ਜੀ। ਹਾਂਜੀ ਘਰ ਦੀ ਹੈ ਸਾਡੀ। ਲਓ ਜੀ ਬਾਈ ਦੱਸਦੇ ਪਏ ਨੇ ਜੀ ਕਿ ਰਾਮਪੁਰੀ ਮਾਦੀ, ਇਹਨਾਂ ਦਾ ਨਾਮ ਹੀ ਅਕਰਮ ਹੀ ਹੈ, ਸ਼ਾਨ ਹੀ ਹੈ ਨਾ, ਸ਼ਾਨ ਬਾਈ, ਸ਼ਾਨ ਬਾਈ ਸਾਨੂੰ ਸ਼ੌਕ ਕਰਵਾ ਰਹੇ ਨੇ ਆਪਣੀ ਰਾਮਪੁਰੀ ਮਾਦੀ, ਇਹਨਾਂ ਨੂੰ ਰਾਮਪੁਰੀ ਕਹਿੰਦੇ ਨੇ ਜੀ। ਇਹਨਾਂ ਨੇ ਕੁਆਰਟੇਸ਼ਨ ਕੀਤੀ ਹੈ ਵਿੱਚ, ਦੇਖਾਂ ਚੇਂਜ ਹੋਈਆਂ ਨੇ ਥੋੜੀਆਂ ਜੀ। ਇਹ ਸਾਡੇ ਘਰ ਦੀ ਹੈ ਜੀ। ਜੀ ਇਹਨਾਂ ਦੀ ਹੋਮ ਬਰੀਡ ਆ ਜੀ, ਜ਼ਬਰਦਸਤ ਪਰਫਾਰਮੈਂਸ ਦੇਣ ਵਾਲੀ ਮਾਦੀ, ਤੁਸੀਂ ਦੇਖ ਸਕਦੇ ਹੋ, ਦੱਸਣ ਦੀ ਜ਼ਰੂਰਤ ਕੋਈ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ ਦੇਖੋ ਇਹਦਾ ਸ਼ੌਕ ਕਰੋ ਜੀ, ਕਿਆ ਬਾਤ ਹੈ। ਲਓ ਜੀ ਦੋਸਤੋ ਹਾਲੇ ਵੀ ਮੋਹਰਾਂ ਲੱਗੀਆਂ ਨੇ ਜੀ, ਦੇਖੋ ਜੀ ਇਸ ਟਾਈਮ ਜੀ ਚੌਧਰੀ ਅਹਿਸਾਨ ਦੀਆਂ ਜੀ ਦਮ ਵਾਲੇ ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ। ਇਹਨਾਂ ਦਾ 1-to-1 ਮੁਕਾਬਲਾ ਇਹਨਾਂ ਦਾ ਹੋਇਆ ਸੀ ਜੀ, 20 ਕਬੂਤਰਾਂ ਵਾਲਾ ਲਗਾਤਾਰ 5 ਦਿਨ ਪਾਬੰਦ ਕਬੂਤਰਾਂ ਦੇ ਨਾਲ ਜੀ, ਕਿਆ ਬਾਤ ਹੈ ਜੀ। ਜੀ ਇਹ ਵੀ ਦੇਖੋ ਜੀ ਇਹਦੀਆਂ ਮੋਹਰਾਂ ਜੀ, ਜ਼ਬਰਦਸਤ ਜੀ, ਕਿਆ ਬਾਤ ਹੈ ਜੀ। ਦਿਖਾਓ ਜੀ ਇਹਨਾਂ ਦੇ ਪੰਜੇ ਜੀ, ਬਸ ਛੱਡ ਦਿਓ, ਬਸ ਬਾਹਰ ਛੱਡ ਦਿਓ, ਛੱਡ ਦਿਓ, ਕੋਈ ਨਹੀਂ, ਬਸ ਹੋ ਗਿਆ। ਦੋਸਤੋ ਦੇਖੋ ਇਹ ਕਬੂਤਰ ਇੰਨੇ ਉੱਡਦੇ ਨੇ, ਤੁਸੀਂ ਇਹਦੇ ਮਤਲਬ ਤੁਸੀਂ ਆਪ ਹੀ ਦੱਸੋ, ਕਿਉਂਕਿ ਮੈਂ ਇਹ ਦੱਸਣ ਦੇ ਨਹੀਂ ਪੋਜੀਸ਼ਨ 'ਚ ਨਹੀਂ ਕਿ ਮੈਂ ਇਹਦੀ ਤਾਰੀਫਾਂ ਕਰਾਂ, ਤੁਸੀਂ ਦੇਖ ਰਹੇ ਹੋ ਸਾਰੀ ਜੀ। ਅੱਛਾ ਜੀ ਜਿਹੜੀ ਪੱਠੀ ਦੁਕਾਈ ਆ ਉਹਦੀ ਭੈਣ ਹੈ ਦੂਸਰੀ ਜੀ, ਸ਼ਾਨੀ ਭਾਈ, ਇਹ ਵੀ ਰਾਮਪੁਰੀ ਦੀ ਦੂਜੀ ਭੈਣ ਹੈ ਸ਼ਾਨੀ ਭਾਈ, ਉਹਦੀ ਦੂਸਰੀ ਭੈਣ। ਲਓ ਜੀ ਇਹ ਰਾਮਪੁਰੀ, ਇਹਦੀਆਂ ਪਰਵਾਦਾਂ ਕੈਸੀਆਂ ਰਹੀਆਂ ਤੁਹਾਡੇ ਨਾਲ? ਦੋਵੇਂ ਭੈਣਾਂ ਵਿੰਨ ਬਹਿੰਦੀਆਂ ਰਹੀਆਂ। ਕਿੰਨੇ ਵਜੇ ਤੱਕ ਜੀ? ਇਹ 2 ਦੁਪਹਿਰ ਹੀ ਬਹਿੰਦੀਆਂ ਰਹੀਆਂ, 5 ਦਿਨ ਲਗਾਤਾਰ। ਕਿਆ ਬਾਤ ਹੈ, ਬਹੁਤ ਆਨੰਦ ਜੀ। ਦੋਸਤੋ ਤੁਹਾਨੂੰ ਇਹ ਸ਼ੌਕ ਦਾ ਯਕੀਨਨ ਮਜ਼ਾ ਆਏਗਾ, ਇਸ ਇਲਾਕੇ ਦੇ ਇਹ ਬੜੇ ਬਹਾਦਰ ਕਬੂਤਰ ਨੇ ਜਿਹੜੇ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਜੀ ਮੇਰੇ ਨਾਲ ਜੀ। ਦੇਖੋ ਇਹਦੇ 5-13 ਉਹ ਜ਼ਿੰਦਾਬਾਦ, ਲਓ ਜੀ ਲੈਸ ਆ ਜੀ, ਠੀਕ ਆ ਜੀ। ਕੁਝ ਪਰ ਦੇਖੋ ਜੀ ਸਾਰੀਆਂ ਮੋਹਰਾਂ ਤੁਹਾਨੂੰ ਨਜ਼ਰ ਆ ਰਹੀਆਂ ਜੀ। ਜੀ ਉਸਤਾਦ ਮਕਸੂਦ ਫੁਕਾੜਾ ਮੇਰੇ ਪੜੋਸੀ ਜੀ, ਉਨਕੇ ਇਹ ਸ਼ਾਗਿਰਦ ਹੈ ਜੀ, ਔਰ ਬਹੁਤਾ ਸ਼ਰੀਫ ਆਫ ਲਾਹੌਰ, ਚੈਂਪੀਅਨ ਲਾਹੌਰ ਕੇ ਪੋਤਰੇ ਸ਼ਾਗਿਰਦ ਅਕਰਾਮ ਉਰਫ ਕਾਮਾ, ਮਲਕ ਅਕਰਾਮ ਉਰਫ ਕਾਮਾ ਬਾਈ, ਮਲਕ ਏਜਾਜ਼ ਵੀ ਉਹਨਾਂ ਦੇ। ਹਾਂਜੀ ਬਿਲਕੁਲ ਜੀ, ਸ਼ਾਗਿਰਦ ਮੇਰੀ ਤੇ ਮਲਕ ਏਜਾਜ਼ ਦੋਵਾਂ ਭਰਾਵਾਂ ਦੀ ਸਾਡੀ ਇਕੱਠੀ ਛੱਤ ਹੈ ਜੀ। ਹਾਂਜੀ, ਔਰ ਦੇਖੋ ਜੀ ਇਹ ਤੁਹਾਨੂੰ ਕੁੰਦੇ ਦਾ ਤੁਹਾਨੂੰ ਦੇਖ ਕੇ ਮਜ਼ਾ ਆਇਆ ਹੋਵੇਗਾ ਕਿ ਕਿੱਦਾਂ ਲੰਮੀਆਂ ਪਰਵਾਜ਼ਾਂ ਦੇਣ ਵਾਲੇ ਕੁੰਦੇ ਨੇ ਜੀ, ਸਾਡੇ ਬਹੁਤ ਆਲਾ ਜੀ ਇਹਦੇ। ਅੱਛਾ ਜੀ, ਲਓ ਜੀ ਇਹ ਮਲਕ ਆਤਫ ਸਾਹਿਬ ਵੱਲੋਂ ਇਹਨਾਂ ਨੂੰ ਕੋਈ ਗਿਫਟ ਆਇਆ ਸੀ ਜੀ, ਇਹ ਕਿਹੜੇ ਕਬੂਤਰ ਨੇ ਜੀ, ਇਹਨਾਂ ਨੂੰ ਤੁਸੀਂ ਕਹਿੰਦੇ ਹੋ? ਮਿਆਣੇ ਵਾਲੇ ਤੋਂ ਕੀ ਮਰਾਦ? ਜਾਲਦਾਰੀ ਕਬੂਤਰੀ ਆ ਜੀ ਸਾਡੀ। ਹੁਣ ਤੁਸੀਂ ਸਹੀ ਕਿਹਾ,
ਔਰ ਜਿੰਨੇ ਤੁਸੀਂ ਕਬੂਤਰ ਦਿਖਾਇਆ ਸਭ ਤੋਂ ਅੱਛਾ ਕਬੂਤਰ ਆਇਆ ਸੀ ਜੀ? ਕਿਆ ਬਾਤ ਹੈ ਜੀ, ਸਵਾਦ ਆ ਗਿਆ ਜੀ। ਲਓ ਜੀ ਦੋਸਤੋ, ਮੁੰਡੇ ਦਾ ਜਿਹੜਾ ਨਾ ਪਰ ਦਿਖਾਉਣ ਦਾ ਸਟਾਈਲ ਮੈਨੂੰ ਬੜਾ ਅੱਛਾ ਲੱਗਾ ਜੀ। ਲੋਕ ਅਕਸਰ ਨੁਕਰਾਂ ਫੜ ਕੇ ਨਾ ਉਹ ਪਰਾਂ ਨੂੰ ਕੁੰਜ ਦਿੰਦੇ ਨੁਕਰਾਂ ਸਾਈਡ ਵਾਲੀ 'ਤੇ, ਹਾਲਾਂਕਿ ਇਹ ਬਾਤ ਇਸ ਤਰ੍ਹਾਂ ਨਹੀਂ ਹੁੰਦੀ, ਇਸ ਤਰ੍ਹਾਂ ਨਹੀਂ ਹੁੰਦੀ। ਇਹ ਜੋ ਦਿਖਾ ਰਿਹਾ, ਮੇਰਾ ਖਿਆਲ ਹੈ ਜੇ ਕੋਈ ਉਸਤਾਦ ਹੋਏਗਾ ਤਾਂ ਉਹ ਦੇਖ ਲਏਗਾ ਕਿ ਇਹਦਾ ਕੀ ਮਕਸਦ ਹੈ ਦਿਖਾਉਣ ਦਾ ਜੀ। ਬਹੁਤ ਆਲਾ ਜੀ, ਕਿਆ ਬਾਤ ਹੈ ਜੀ। ਇਹ ਜੀ ਸਾਡੇ ਜਿਹੜੇ ਜੀ ਸ਼ਾਲੇ ਭਾਈ ਨੇ, ਉਹਨਾਂ ਦਾ ਫੇਵਰਟ ਕਬੂਤਰ ਹੈ ਇਜਾਜ਼ ਸਾਹਿਬ ਦਾ ਜੀ। ਇਜਾਜ਼ ਸਾਹਿਬ ਦਾ, ਅੱਛਾ ਜੀ, ਠੀਕ ਹੈ ਜੀ। ਇਹ 'ਚ ਕੀ ਖੂਬੀ ਹੈ ਜੀ? ਕਬੂਤਰ ਹੈ ਜੀ ਸਾਡਾ, ਨਹੀਂ ਨਹੀਂ ਮੋਤੀਆਂ ਵਾਲਾ, ਮੋਤੀਆਂ ਵਾਲਾ ਕਬੂਤਰ ਹੈ ਸਾਡਾ। ਹਾਂਜੀ, ਇਹਦਾ ਹੀ ਖੂਬੀ ਇਹ ਹੈ ਜਨਾਬ, ਇਹਦੇ ਕੋਲ ਬਹੁਤ ਹੀ ਅੱਛੀਆਂ, ਬਹੁਤ ਹੀ ਅੱਛੀ ਇਹਦੇ ਕੋਲ ਪਰਵਾਜ਼ ਹੈ। ਇਹ ਜਿਹੜੀ ਤੁਸੀਂ ਆਪਣੇ ਕੋਲ ਆਪਣੀ ਪਰਵਾਜ਼ ਇਹਦੇ ਸ਼ਾਮ ਸ਼ਾਮ ਦੀ, ਤੇ ਜਿਹੜਾ ਤੁਸੀਂ ਮੈਨੂੰ ਇਹ ਹੁਣ ਦਿਖਾਇਆ ਜੇ ਕਬੂਤਰ ਜਿਹੜਾ ਇਹ ਤੋਂ ਪਹਿਲਾਂ ਜਾਲਦਾਰ ਮਾਦੀ ਜਿਹੜੀ ਹੈ, ਮਾਦੀ ਜਿਹੜੀ ਇਹ ਇਹ ਤੋਂ ਜ਼ਿਆਦਾ ਉੱਡਦਾ ਜੀ ਜਿਹੜਾ ਜਾ ਬਗਲ ਤੇ ਕੱਟੀ ਹੋਈ ਹੈ ਜੀ, ਠੀਕ ਹੈ ਨਾ ਜੀ। ਇਹ ਨਾ ਕੁਛ ਦੋਸਤੋ ਝਾੜੇ ਪਏ ਨੇ ਜਾਨਵਰ ਤੇ ਖਾਲੀ ਹੋਏ ਨੇ ਉਹਨਾਂ ਦੀਆਂ ਕੰਨੀਆਂ ਜਿਹੜੀਆਂ। ਲਓ ਜੀ ਆਲੂ ਲਓ ਜੀ, ਇਹਦਾ ਦਿਖਾਓ ਜੀ, ਇਹਦੀ ਅੱਖਾਂ ਦਿਖਾਓ ਮੈਨੂੰ ਜੀ। ਆਹ ਲਓ ਜੀ ਦੇਖੋ ਜੀ, ਮੋਹਰਾਂ ਦੋਸਤੋ ਸਾਰੀਆਂ ਮੋਹਰਾਂ ਲੱਗੀਆਂ, ਪੰਜ ਦੀਆਂ ਪੰਜ ਹੀ ਮੋਹਰਾਂ, ਜਿਸ 'ਚ ਪਿਆਜ਼ ਹੈ। ਅਤੇ ਕਿੰਨੇ ਵਜੇ ਆਖਰੀ ਪ੍ਰਵਾਜ਼ ਦੇ ਦੀ ਸੀ ਜੀ? ਆਖਰੀ ਪ੍ਰਵਾਜ਼ ਪੌਣੇ ਪੰਜ ਦੀ ਹੈ। ਕਿਆ ਬਾਤ ਹੈ, ਕਿਆ ਬਾਤ, ਲਗਾਤਾਰ ਪੰਜ ਦਿਨ ਉੱਡਿਆ ਕਬੂਤਰ, ਚੌਧਰੀ ਅਸਾਨ ਜੱਟ ਆਫ ਦਮ ਦੇ ਨਾਲ ਲਗਾਤਾਰ ਪੰਜ ਰੋਜ਼ ਇਹਨਾਂ ਦੀਆਂ ਬਾਜ਼ੀਆਂ ਸੀ ਜਿਹੜੀਆਂ, ਵਨ ਟੂ ਵਨ ਮੁਕਾਬਲੇ ਹੋਏ ਨੇ ਜੀ 20 ਕਬੂਤਰਾਂ ਦੇ। ਦਿਖਾਓ ਜੀ ਮੋਤੀਆਂ ਦੀਆਂ ਅੱਖਾਂ ਜੀ। ਕਿਆ ਬਾਤ ਹੈ ਜੀ, ਮਜ਼ਾ ਆ ਗਿਆ ਜੀ, ਮਾਸ਼ਾਅੱਲਾ। ਦੋਸਤੋ ਕਹਿੰਦੇ ਨੇ ਕਿ ਮੋਤੀਆਂ ਵਾਲੇ ਕਬੂਤਰ ਉੱਡਦੇ ਨਹੀਂ। ਅੱਛਾ ਹਾਂਜੀ, ਇਹਨਾਂ ਦੇ ਵਿੱਚ ਇਹ ਵੀ ਕਬੂਤਰ ਤਕਰੀਬਨ ਮੋਤੀਆਂ ਵਾਲੇ ਟਾਈਪ ਹੀ ਹੈ ਜੀ, ਦੇਸੀ ਕਬੂਤਰ ਨੇ ਜੀ। ਇਹ ਬਿਲਕੁਲ ਤੁਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਆਹ ਟੈਡੀ ਨੇ, ਆਹ ਫਲਾਣੇ ਨੇ, ਆਹ ਫਲਾਣੇ ਨੇ, ਕੋਈ ਟੈਡੀ ਟੂਡੀ ਕਬੂਤਰ ਨਹੀਂ ਜੀ ਇਹਨੇ। ਲਓ ਜੀ ਦੇਖੋ ਸਾਰੇ ਇਹਦੇ ਨਾਖੁਨ ਦੇਖੋ ਜੀ, ਕਿੱਡੇ ਵੱਡੇ ਨੇ ਇਹਦੇ ਨਾਖੁਨ ਜੀ, ਮਾਸ਼ਾਅੱਲਾ ਜੀ, ਕਿਆ ਬਾਤ ਹੈ ਜੀ। ਬਹੁਤ ਅੱਛੇ ਕਬੂਤਰ ਆ ਜੀ, ਬਹੁਤ ਸ਼ਾਨਦਾਰ ਪਾਦਾ ਨੇ ਮਾਰਕੇ। ਇਹਨਾਂ ਪਰਾਂ ਉੱਪਰ ਸਾਡੇ ਨਾਲ ਬਾਜ਼ੀ ਲੱਗੀ ਤੇ ਸਾਡੇ ਕਬੂਤਰ ਪੱਟੇ ਵੀ ਨਹੀਂ, ਤਿਆਰੀ ਵੀ ਨਹੀਂ। ਅੱਛਾ, ਉਹਦੇ ਬਾਵਜੂਦ ਵੀ ਅੱਲਾਹ ਦਾ ਸ਼ੁਕਰ ਹੈ ਕਿ ਅਸੀਂ ਬਾਜ਼ੀ ਜਿੱਤ ਗਏ। ਅੱਛਾ, ਇਹਨਾਂ ਖੱਦੀ ਪਰਾਂ ਨਾਲ ਹੀ ਉੱਡੇ ਨੇ? ਧਿਆਨ ਮਾਨ ਲਓ, ਤੁਹਾਡੇ ਸਾਹਮਣੇ ਇਹ ਕਬੂਤਰ ਜੇ ਮੋਟਾ ਕਬੂਤਰ ਹੈ ਮੇਰਾ। ਇਹ ਕਿੱਥੋਂ ਆਇਆ ਜੀ? ਇਹ ਕਬੂਤਰ ਭਾਈ ਜਾਜ ਦਾ ਫੇਵਰਟ ਕਬੂਤਰ ਹੈ। ਇਹ ਕਿੱਥੋਂ ਸਾਨੂੰ ਗਿਫਟ ਕੀਤੇ ਆ? ਇਹ ਕਿੱਥੋਂ, ਇਧਰ ਸਾਡੇ ਲੋਕ ਸਾਈਡ ਤੋਂ ਆਇਆ ਜੇ, ਉਕਾੜੇ ਲੋ ਆਇਆ ਜੇ, ਉਸਤਾਦ ਵਰਾਂ ਨੂੰ ਕਿਤੋਂ ਜੀ? ਫੈਸਲਾਬਾਦ ਦੇ ਕਬੂਤਰਾਂ ਦਾ ਵਾਕਿਆ ਜਵਾਬ ਨੀ ਜੀ, ਇਹ ਚ ਕੋਈ ਸ਼ੱਕ ਹੀ ਨੀ ਕਿ ਫੈਸਲਾਬਾਦ ਦੇ ਕਬੂਤਰ ਹਰ ਜਗ੍ਹਾ ਉੱਡਦੇ ਨੇ, ਔਰ ਪੂਰੇ ਹਿੰਦ ਸਿੰਧ ਚ, ਪਾਕਿਸਤਾਨ ਚ, ਕਿਤੇ ਵੀ ਚੱਲੋ ਪੂਰੇ ਉੱਡਣਗੇ ਪਰ। ਤੱਕ ਲੋ ਇਹਨਾਂ ਖਾਧਿਆਂ ਪਰਾਂ ਤਾਂ ਅਸੀਂ ਇਹਨੂੰ ਬਾਜ਼ ਚ ਪਾਏ ਆ। ਬਿਲਕੁਲ ਪਰ ਖਾਧੀ ਨੇ ਸਾਰੇ ਇਹਨਾਂ ਦੀ, ਇਹਦੇ ਬਾਵਜੂਦ। ਲੇਕਿਨ ਤੁਸੀਂ ਦੇਖੋ ਨਾ ਉਹਦੇ ਪਰ ਹੈ ਕਿੱਡੇ ਵੱਡੇ ਨੇ ਜੀ।
ਇਹ ਕਬੂਤਰ ਤੁਹਾਡਾ ਉਸ ਮਾਦੀ ਤੋਂ ਬਾਅਦ ਮੈਨੂੰ ਬੜਾ ਪਸੰਦ ਆਇਆ ਜੀ। ਇਹ ਵੀ ਤੁਹਾਡਾ ਬਹੁਤ ਅੱਛਾ ਜੀ, ਦਿਖਾਓ ਜੀ ਅੱਖਾਂ ਜੀ। ਇਹ ਕਬੂਤਰ ਹਨੇਰੇ ਦਾ ਬੜਾ ਲੱਗੇ ਆ, ਅੱਗੋਂ ਲੈਣੇ ਦੇਣੇ ਸੀ ਨਸੀਬ ਆਪਣੇ। ਇਹ ਕਬੂਤਰ ਉਹਨੂੰ ਅੱਛਾ ਜੀ ਜਿਹੜੇ ਪਹਿਲੇ ਵਾਲੇ ਨਾਲ। ਅਸਲੀ ਸਭ ਦੀ ਮੇਨ ਗੱਲ ਹੈ ਨਾ ਮਲਕ ਸਾਹਿਬ, ਕਿ ਅਸੀਂ ਫੜਕਾਂ ਨਹੀਂ ਨਾ ਮਾਰ ਸਕੇ। ਬਿਲਕੁਲ ਠੀਕ ਹੈ ਸਾਹ ਜੀ, ਇਹ ਸਾਡਾ ਬੱਚਾ। ਅੱਛਾ ਜੀ, ਇਹ ਵੀ ਇਸ ਬਾਜ਼ੀ ਸ਼ਾਮਲ ਸੀਗਾ ਜੀ। ਦੋਸਤੋ ਮੈਂ ਤੁਹਾਨੂੰ ਅਪਡੇਟ ਕਰਦਾ ਚੱਲਾਂ ਕਿ ਜਿੰਨੇ ਵੀ ਤੁਸੀਂ ਕਬੂਤਰ ਇਸ ਟਾਈਮ ਦੇਖਦੇ ਪਏ ਹੋ ਨਾ, ਇਹ ਸਾਰੇ ਉਹੀ ਕਬੂਤਰ ਨੇ ਜਿਹੜੇ 20 ਕਬੂਤਰਾਂ ਦਾ 1-to-1 ਮੁਕਾਬਲਾ ਉਸਤਾਦ ਅਹਿਸਾਨ ਜੱਟ ਨਾਲ ਛੱਤੋਂ ਤੈਅ ਹੋਇਆ ਸੀ। ਉਹਨਾਂ ਦੇ ਵਿੱਚ ਜਿਹੜੇ ਨਾ ਇਹ ਕਬੂਤਰ ਉੱਡੇ ਸਨ ਜਿਨ੍ਹਾਂ ਨੇ ਸ਼ਾਨਦਾਰ। ਅੱਛਾ ਇਹ ਬੇਬੀ ਹੈ ਜੀ? ਇਹ ਬੇਬੀ ਹੈ ਜੀ। ਅੱਛਾ ਵਿੱਚ ਬੇਬੀ ਨਾਲ ਸ਼ਾਮਲ ਸੀਗਾ ਜੀ? ਬੇਬੀ ਸ਼ਾਮਲ ਸੀ, 4 ਬੇਬੀ ਸੀ। ਲਓ ਜੀ, ਇਸ ਬੱਚੇ 'ਚ ਕੁਝ ਖਾਸ ਚੀਜ਼ਾਂ ਨੇ ਜੀ, ਤੁਸੀਂ ਦੇਖੋ ਤੁਹਾਨੂੰ ਮਜ਼ਾ ਆਏਗਾ ਜੀ। ਤੁਸੀਂ ਟਾਈਮ ਦਿਓ ਇਸ ਬੱਚੇ 'ਚ ਐਕਸਟਰਾ ਕੁਆਲਿਟੀਆਂ ਨੇ ਜੀ। ਇਹ ਲੋਰੀ ਬੱਚਾ ਲੱਗਦਾ ਮੈਨੂੰ, ਲੋਰੀ ਕਬੂਤਰ ਲੱਗਦਾ ਜੀ। ਲੋਰੀ। ਲਓ ਜੀ ਦੋਸਤੋ, ਮੈਂ ਕੁਝ ਦਿਖਾਉਣਾ ਚਾਹ ਰਿਹਾ, ਜੇ ਕੋਈ ਦੋਸਤ ਇਹਨੂੰ ਇਸ ਤਰ੍ਹਾਂ ਦੇਖੇ ਜਿੱਦਾਂ ਮੈਂ ਦਿਖਾ ਰਿਹਾ ਜੀ, ਅਤੇ ਮੇਰਾ ਖਿਆਲ ਜੇ ਕੋਈ ਉਸਤਾਦ ਦੇਖਦਾ ਹੋਵੇਗਾ ਤਾਂ ਯਕੀਨ ਉਹਨੂੰ ਪਤਾ ਲੱਗ ਗਿਆ ਕਿ ਮੈਂ ਕੀ ਦਿਖਾ ਰਿਹਾ ਜੀ। ਮਜ਼ਾ ਆ ਗਿਆ ਜੀ। ਇਹ ਤੁਹਾਡਾ ਬੱਚਾ ਬੜਾ ਬਹਾਦਰ ਸੀਗਾ ਜੀ, ਬਹੁਤ ਵੱਡਾ ਬੱਚਾ ਲੜਾ ਜੀ। ਦਿਖਾਓ ਜੀ ਇਹਦਾ। ਅੱਛਾ, ਇਹ ਤਾਂ ਹੁਣ ਲੈਸ ਨਹੀਂ ਹੈ ਦੋਸਤੋ ਇਸ ਵਕਤ ਜੀ, ਇਹਨੂੰ ਕੁਤਰਤਾ ਉਹਨਾਂ ਨੇ, ਕਿਉਂਕਿ ਗੋਲ ਕਰਕੇ ਰੱਖਣੇ ਜੇਠ ਦੀਆਂ ਤਿਆਰੀਆਂ ਨੇ ਇਹਨਾਂ ਨਾਲ, 1-to-1 ਮੁਕਾਬਲੇ ਜੇਠ ਦੇ ਵੀ ਤੈਅ ਹੋਏ ਨੇ ਜੀ, ਉਹ ਵੀ ਨਾਲ ਲੱਗਣੇ ਮੁਕਾਬਲੇ ਨੇ ਜੀ। ਉਹ ਵੀ ਸਾਨ ਜੱਟ ਹੀ ਜ਼ਿਆਦਾ ਸਾਡੇ ਮੁਕਾਬਲੇ ਰਹਿ ਮੈਨੂੰ, ਉਹ ਭਾਈ ਸਾਨ ਜੱਟ ਨਾਲ ਹੀ ਹੈ। ਠੀਕ ਠੀਕ, ਬਾਕੀ ਜਿਹੜੇ ਲੋਕ ਇਹ ਲੱਗਦੇ ਨੇ ਇਹਦੇ ਪੰਜੇ ਦਿਖਾਓ ਯਾਰ ਲੋਰੀਆਂ ਦੇ। ਹਾਂ ਠੀਕ ਹੈ, ਇਹਨੇ ਤੁਸੀਂ ਪੰਜੇ ਦਿਖਾਓ ਮੈਨੂੰ, ਇਹਦੇ ਪੰਜੇ ਕੈਸੇ ਦੇ ਕੁਛ ਚੀਜ਼ਾਂ ਦਾ ਜਿਹੜਾ ਇਜ਼ਾਫਾ ਹੋਵੇ ਇਹ ਦੋਸਤਾਂ ਦੇ ਸ਼ੌਕ 'ਚ। ਲਓ ਜੀ ਦੇਖੋ ਦੋਸਤੋ, ਅੱਛਾ ਜੀ ਟੈਡੀਆਂ ਦਾ ਵੀ ਜ਼ਿਕਰ ਆਇਆ ਜੀ, ਅੱਜ ਕੋਈ ਟੈਡੀ ਵੀ ਦਿਖਾਓ ਜੀ। ਲਓ ਜੀ ਟੈਡੀ 40 ਨੰਬਰ ਉਸਤਾਦ ਮਕਸੂਦ ਆ, ਲਓ ਜੀ ਜਾਂ ਮੁਕਾਮੀ ਇੱਥੇ ਦੇ ਨਹੀਂ ਉਸਤਾਦ ਨਾਲ। ਅੱਛਾ ਠੀਕ ਆ ਜੀ। ਲਓ ਜੀ ਉਸਤਾਦ ਮਕਸੂਦ ਆਫ ਅਕਾੜਾ ਦੇ ਘਰ ਦੇ ਜਨਾਬ ਇਹ ਕਬੂਤਰ ਨੇ ਜੀ, ਠੀਕ ਹੈ ਜੀ, ਔਰ ਬਹੁਤ ਅੱਛੀਆਂ ਪਰਵਾਦਾਂ ਦਿੱਤੀਆਂ ਉਹਨਾਂ ਨੇ। ਇਸ ਟਾਈਮ ਸਾਰੇ ਕਬੂਤਰ ਝਾੜੇ 'ਚ ਨੇ, ਕਬੂਤਰ ਜਿਹੜੇ ਨਾ ਉਹਨਾਂ ਦੀਆਂ ਸਾਰੀਆਂ ਬਗਲਾਂ ਸੀ ਉਹ ਸਾਰੀਆਂ ਖਾਲੀ ਹੈ। ਇਹਦੀ ਅੱਖਾਂ ਦਿਖਾਓ ਯਾਰ, ਇਹ ਕਬੂਤਰ 'ਚ ਕੀ ਸ਼ੈ, ਇਹਦਾ ਕੱਦ ਬੁੱਤ ਤਾਂ ਬਹੁਤ ਸ਼ਾਨਦਾਰ ਬਣਾਇਆ ਜੀ। ਇਹਦੇ ਵਿੱਚ ਵੀ ਬਹੁਤ ਖਾਸ ਚੀਜ਼ ਹੈ ਜੀ, ਇਹ ਕਬੂਤਰ ਰਾਤ ਨੂੰ ਵਾਪਸ ਮੁੜਦਾ ਹੋਏਗਾ ਘਰ, ਔਰ ਇਹਦੇ 'ਚ ਬੈਠਣ ਦੀ ਰਾਤ ਨੂੰ ਸਲਾਹੀਅਤ ਜ਼ਿਆਦਾ ਹੋ ਗਈ ਇਸ ਕਬੂਤਰ ਦੀ ਦੂਜੇ ਨਾਲੋਂ। ਕੀ ਖਿਆਲ ਹੈ ਜੀ? ਜੀ ਜੀ ਅਲਹਮਦੁਲਿਲਾਹ। ਇਹ ਕਬੂਤਰ ਰਾਤ ਨੂੰ ਵੀ ਬੈਠ ਜਾਂਦਾ ਹੋਣਾ? ਬਸ ਜੀ ਬੈਠ ਸਕਦਾ ਜੀ, ਕਿਆ ਬਾਤ ਹੈ ਜੀ। ਦਿਖਾਓ ਰੇ ਪੰਜੇ ਜੀ, ਇੱਥੇ ਦਿਖਾ ਦਿਓ, ਬਸ ਉੱਥੋਂ ਉਲਟਾ ਕਰ ਦਿਆ। ਲਓ ਜੀ ਟੈਡੀ ਹੈ ਜੀ, 40 ਨੰਬਰ ਕਹਿ ਰਹੇ ਜੀ, ਉਹ ਆਪਣਾ ਟੈਡੀ ਉਸਤਾਦਾਂ ਦੇ ਘਰ ਦਾ ਜੀ, ਉਸਤਾਦ ਮਕਸੂਦ ਆਫ ਕਾੜਾ ਦੇ ਘਰ ਦਾ ਜੀ, 40 ਨੰਬਰ ਟੈਡੀ ਜੀ, ਕੁਛ ਪੰਜੇ ਜੀ, ਕਲਰ ਬਹੁਤ ਖੂਬਸੂਰਤ ਹੈ ਜੀ, ਕਿਆ ਬਾਤ ਹੈ ਜੀ। ਅੱਛਾ ਜੀ ਜਨਾਬ, ਮਲਕ ਆਤਫ ਵਾਲਾ ਕਬੂਤਰ ਹੈ ਸਾਡੇ ਕੋਲੇ ਵੀ 5 ਦਿਨ ਲਗਾਤਾਰ। ਮਲਕ ਆਤਫ ਕੌਣ ਜੀ? ਬਿਦਰ ਮਰਜਾਨ। ਬਿਦਰ ਮਰਜਾਨ ਵਾਲੇ ਜੀ, ਠੀਕ ਹੈ ਜੀ। ਵੱਡਾ ਭਾਈ ਹੈ, ਇਕਰਾਮ ਦਾ ਵੱਡਾ ਭਾਈ। ਅੱਛਾ, ਇਕਰਾਮ ਤੋਂ ਵੱਡੇ ਜੀ, ਠੀਕ ਹੈ ਜੀ। ਮਲਕ ਜ਼ਹੀਰ ਤੇ ਮਲਕ ਆਤਫ ਦੋਏ ਰਲ ਕੇ ਸ਼ੋਕ ਆ ਦੇ ਬਿਦਰ। ਅੱਛਾ ਜੀ, ਲਓ ਜੀ ਇਹ ਵੀ ਸ਼ੌਕ ਕਰੋ ਜੀ, ਇਹਨਾਂ 'ਚ ਟੱਚ ਆ ਗਿਆ ਜੀ ਤੁਹਾਡਾ, ਕਸੂਰੀ ਟਾਈਪ ਜੀ ਲੋਰੀ ਟੱਚ ਆ ਗਿਆ ਜੀ। ਪਿੱਛੇ ਦਾ ਬੈਕਗ੍ਰਾਉਂਡ ਸਾਹ ਮਕਸੂਦ ਹੁੰਦੇ ਘਰ ਦੇ। ਹਾਂਜੀ ਹਾਂਜੀ, ਕਿਉਂਕਿ ਉਹਨਾਂ ਦਾ ਘਰ ਜਿਹੜਾ ਮੀਆਂ ਰਜ਼ੀ ਦੇ ਨਾਲ ਮਿਲਦਾ ਜੀ, ਉਹਨਾਂ ਦਾ ਸਾਰਾ ਘਰਾਨਾ ਦਾ ਸ਼ੌਕ ਸਾਰਾ ਉੱਥੇ ਦਾ ਹੀ ਹੈ ਜੀ। ਕੀ ਬਾਤ ਹੈ,
ਦੋਸਤੋ ਜਿੰਨੇ ਵੀ ਤੁਸੀਂ ਕਬੂਤਰਾਂ ਦਾ ਇਸ ਟਾਈਮ ਸ਼ੌਕ ਕੱਟਦੇ ਪਏ ਉਹ ਸਾਰੇ ਜਿਹੜੇ ਵਿਨਰ ਕਬੂਤਰ ਨੇ ਜੀ, ਔਰ ਸਾਰਿਆਂ ਨੇ ਬਹੁਤ ਅੱਛੀਆਂ ਪਰਵਾਦਾਂ ਦਿੱਤੀਆਂ, ਕੱਟੇ ਨੇ ਸਾਰੇ, ਮਜ਼ਾ ਨਹੀਂ ਆ ਰਿਹਾ, ਜੇ ਲੈਸ ਹੁੰਦੇ ਤੁਹਾਨੂੰ ਜ਼ਿਆਦਾ ਮਜ਼ਾ ਆਉਣਾ ਸੀ। ਸ਼ੁਕਰੀਆ। ਅੱਛਾ ਇਹਨਾਂ ਦੋਸਤੋ ਮੇਰੇ ਨਾਲ ਆਓ, ਦੋ ਮਿੰਟ ਨਾਲੇ ਮੇਰੇ ਨਾਲ ਗੱਪਸ਼ਪ ਕਰੋ, ਕੁਝ ਉਸਤਾਦਾਂ ਦੇ ਹਵਾਲੇ ਨਾਲ ਮੈਂ ਗੁਫਤਗੂ ਕਰਨੀ ਚਾਹੁੰਦਾ। ਅੱਜ ਬੈਠੋ, ਸੁਣ ਬੈਠ ਸਵਾਲ। ਅਕਰਾਮ ਭਾਈ, ਉਸਤਾਦ ਮਕਸੂਦ ਨਾਲ ਤੁਹਾਡਾ ਰਫਾਕਤ ਕਿੰਨੀ ਕੁ ਦੇਰ ਦੀ ਹੈ? ਮੇਰੇ ਉਸਤਾਦ ਮਕਸੂਦ ਨਾਲ ਤਕਰੀਬਨ 10 ਸਾਲ ਤੋਂ ਉਹਨਾਂ ਨਾਲ ਮੇਰੀ ਜਿਹੜੀ ਹੈ ਨਾ ਉਹ ਭਰਪਰੀ ਪਿਆਰ ਹੈ। ਹਾਂਜੀ, ਠੀਕ ਹੈ ਜੀ। ਅਤੇ ਮਾਸ਼ਾਅੱਲਾ ਅੱਲਾ ਨੇ ਜ਼ਿੰਦਗੀ ਕਰਾ ਮੇਰੇ ਉਸਤਾਦ ਮੋਹਤਰਮ ਨੇ, ਅਤੇ ਉਸਤਾਦ ਸਾਹਿਬ ਜਿਹੜੇ ਹੁੰਦੇ ਨੇ ਉਹ ਬਜ਼ੁਰਗਾਂ ਦੀ ਥਾਂ ਹੁੰਦੇ ਨੇ। ਹਾਂਜੀ। ਅਤੇ ਮੈਂ ਉਹਨਾਂ ਦੀ ਬਹੁਤ ਰਿਸਪੈਕਟ ਵੀ ਕਰਨਾ, ਇੱਜ਼ਤ ਵੀ ਕਰਨਾ। ਹਾਂਜੀ। ਮੈਂ ਇਸ ਕਾਬਲ ਨਹੀਂ ਹਾਂ ਜਿਸ ਕਾਬਲ ਉਹਨਾਂ ਨੇ ਮੈਨੂੰ ਬਣਾ ਦਿੱਤਾ। ਹਾਂਜੀ, ਸਹੀ ਹੈ, ਸਹੀ ਹੈ। ਤੁਸੀਂ ਜਿਹੜੀ ਇਹ ਮਿਹਨਤ ਜਿਹੜੀ ਕਰਦੇ ਪਏ ਸੀ, ਇਹ ਇਸੇ ਸ਼ਕਲ 'ਚ ਕਰਦੇ ਪਏ ਸੀ ਜਦੋਂ ਦਾ ਤੁਸੀਂ ਕਬੂਤਰ ਰੱਖੇ ਨੇ, ਕਿ ਜਾਂ ਉਸਤਾਦਾਂ ਦੇ ਆਉਣ ਤੋਂ ਬਾਅਦ ਫਿਰ ਤੁਹਾਡੇ ਸ਼ੌਕ 'ਚ ਤੁਹਾਡੇ ਨਿਖਾਰ 'ਚ ਇਜ਼ਾਫਾ ਹੋਇਆ ਤੁਹਾਡੇ ਸਾਰੇ ਕਬੂਤਰ? ਅਤੇ ਤਕਰੀਬਨ ਸਾਡੇ ਬਜ਼ੁਰਗਾਂ ਨੇ ਰੱਖੇ ਨੇ ਸਾਡੇ ਤੋਂ ਪਹਿਲਾਂ ਹੀ। ਹਾਂਜੀ, ਸਹੀ ਹੈ, ਸਹੀ। ਜਿਹੜੀ ਅੱਛੀ ਰਹਿਨੁਮਾਈ, ਅੱਛੀ ਕਾਰਕਰਦਗੀ ਮੈਂ ਆਪਣੇ ਹਵਾਲੇ ਨਾਲ ਸ਼ੁਰੂ ਕੀਤੀ, ਉਹ ਜਿਸ ਦਿਨ ਦੇ ਉਸਤਾਦ ਮਕਸੂਦ ਸਾਹਿਬ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਜੀ, ਠੀਕ ਹੈ ਜੀ, ਉਹਦਾ ਮਾਸ਼ਾਅੱਲਾ ਅੱਲਾ ਦਾ ਸ਼ੁਕਰ ਹੈ ਕਿ ਮੈਨੂੰ ਕਿਸੇ ਕਿਸਮ ਦੀ ਕੋਈ ਡਹਿਲ ਨਹੀਂ, ਕੋਈ ਪਰੇਸ਼ਾਨੀ ਨਹੀਂ। ਠੀਕ ਹੈ। ਅਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਪਿਆ। ਯਾਨੀ ਕਿ ਤੁਹਾਨੂੰ ਲੁਤਫ ਆਇਆ ਉਸਤਾਦ ਦੀ ਸ਼ੇਰੀ ਦੇ ਬਾਅਦ? ਹਾਂਜੀ, ਬਹੁਤ ਜ਼ਿਆਦਾ ਮਜ਼ਾ ਆਇਆ। ਅੱਛਾ, ਉਹਨਾਂ ਨੇ ਤੁਹਾਨੂੰ ਇਹ ਪਰਵਾਦਾਂ ਦੇ ਮੁਤਲਕ ਕਿਹੜੀਆਂ ਗੱਲਾਂ ਐਸੀਆਂ ਦੱਸੀਆਂ ਜਿਨ੍ਹਾਂ ਨਾਲ ਤੁਸੀਂ ਪ੍ਰਬੰਧ ਕਬੂਤਰ ਵੀ ਉਡਾ ਰਹੇ ਹੋ ਅਤੇ ਔਰ ਜਿਹੜੇ ਨਾ ਲਗਾਤਾਰ ਬਾਦਗੀ ਵੀ ਉਡਾਉਂਦੇ ਹੋ, ਉਹ ਤੁਸੀਂ ਕਿਹੜੀ ਚੀਜ਼ ਉਹਨਾਂ ਨੂੰ ਬਣਾਉਣ ਕੱਢਣ 'ਚ ਜਾਂ ਇਸਤੇਮਾਲ ਕਰਨ 'ਚ ਇਸਤੇਮਾਲ ਜ਼ਿਆਦਾ ਕਰਦੇ ਹੋ, ਜੇ ਤੁਸੀਂ ਦੱਸਣਾ ਪਸੰਦ ਕਰੋਗੇ ਦੋਸਤਾਂ ਨੂੰ? ਜੀ, ਅਸਲੀ ਮਾਜ਼ਰਤ ਕਿ ਮੈਂ ਕੋਈ ਆਪਣਾ ਸ਼ੌਕ ਸ਼ੇਅਰ ਨਹੀਂ ਕਰਨਾ ਚਾਹੁੰਦਾ। ਹਾਂ, ਠੀਕ ਹੈ। ਮੈਂ ਥੋੜ੍ਹਾ ਸੈਪਰੇਟ ਰੱਖਣਾ ਚਾਹੁੰਦਾ ਨਾ ਕਿ ਜੇ ਕੋਈ ਉਸਤਾਦ ਮੇਰੇ ਮਕਸੂਦ ਸਾਹਿਬ ਨੇ ਮੈਨੂੰ ਦੱਸਿਆ ਹੈ, ਉਹਨਾਂ ਦੀ ਮਿਹਰਬਾਨੀ ਹੈ, ਅਤੇ ਲਿਆਦਾ ਆਇੰਦਾ ਵੀ ਚੇਤਰ 'ਚ ਮੈਂ ਸ਼ੋਅ ਕਰਾਂਗਾ, ਇੱਥੋਂ ਬੱਚੇ ਉਡਾਉਣੇ ਨੇ ਸਾਡੀ ਬਾਜ਼ੀ ਲੱਗੀ ਹੈ, ਅਤੇ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਬਹੁਤ ਹੀ ਜ਼ਿਆਦਾ ਮਜ਼ਾ ਆਵੇ ਦਾ। ਅਤੇ ਵੱਡੇ ਬੋਲ ਨਹੀਂ ਸੀ ਬੋਲਦੇ, ਲੇਕਿਨ ਜਦੋਂ ਤੱਕ ਉਸਤਾਦ ਸਾਹਿਬ ਮੇਰੇ ਨਾਲ ਨੇ, ਠੀਕ ਹੈ, ਤਹਿਰ ਪਾਰਟੀ ਉਸਤਾਦ ਮਕਸੂਦ, ਉਸਤਾਦ ਯਾਜ਼, ਉਸਤਾਦ ਅਸ਼ਰਫ ਸਾਹਿਬ ਨੇ, ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਮੈਨੂੰ ਕੋਈ ਕਿਸੇ ਕਿਸਮ ਦੀ ਡਹਿਲ ਨਹੀਂ, ਨਾ ਕਬੂਤਰ ਸਲਣ ਦੀ, ਨਾ ਕਬੂਤਰ ਉਡਾਉਣ ਦੀ। ਮਾਸ਼ਾਅੱਲਾ, ਬਹੁਤ ਹੀ ਅੱਛੇ ਉਸਤਾਦ ਨੇ ਮੇਰੇ, ਅਤੇ ਚੇਤਰ 'ਚ ਬਹੁਤ ਹੀ ਜ਼ਿਆਦਾ ਮਜ਼ਾ ਆਵੇਗਾ। ਠੀਕ। ਅੱਛਾ, ਤੁਹਾਡੇ ਨਾਲ ਨਾ ਬਹੁਤ ਸਾਰੇ ਦੋਸਤਾਂ ਨੂੰ ਦੇਖਦੇ ਪਏ ਨੇ ਇਸ ਟਾਈਮ, ਜਿੰਨੇ ਵੀ ਦੋਸਤ ਮੇਰੇ ਨਾਲ ਨੇ ਨਾ ਤੁਹਾਡੇ ਇਲਾਕੇ ਦੇ ਵੀ ਨੇ ਜੀ। ਇੱਕ ਬਹੁਤ ਵੱਡਾ ਕਬੂਤਰਬਾਦ ਆ ਜੀ ਸਾਡੇ ਇਲਾਕੇ ਦਾ, ਸ਼ੇਖਪੁਰੇ ਵਾਲੀ ਸਾਈਡ ਦਾ, ਗੁਜਰਾਨੇ ਦਾ, ਸਰਦਾਰ ਅਲੀ ਫੈਜ਼ਾਨ ਡੋਗਰ, ਤੁਸੀਂ ਨਾਂ ਸੁਣਿਆ ਹੋਣਾ ਉਹਨਾਂ ਜੀ। ਮੇਰੀ ਤਰਫੋਂ ਅਸਲਾਮ ਵਾਲੇਕਮ ਜੀ, ਉਸਤਾਦੇ ਮੋਹਤਰਮ, ਜਿਤਨੇ ਵੀ ਭਰਾ ਸੁਣਦੇ ਹੋ ਪਏ, ਤੱਕਦੇ ਹੋ ਪਏ, ਸਾਰਿਆਂ ਨੂੰ ਮੇਰੀ ਤਰਫੋਂ ਬਹੁਤ ਬਹੁਤ ਸਲਾਮ ਜੀ। ਤਨਵੀਰ ਹਸੈਨ ਸਾਹਿਬ ਨੇ ਜੀ, ਜਿਨ੍ਹਾਂ ਭਰਾਵਾਂ ਸਲਾਮ ਕੀਤੇ, ਅਤੇ ਵਾਲੇਕਮ ਸਲਾਮ ਜਨਾਬ, ਤੱਕ ਲਓ ਮੇਰੀ ਕਮ ਉਮਰ ਹੈ, ਇਤਨਾ ਮੈਂ ਹੈਰ ਵੱਡਾ ਸ਼ੌਕੀਨ ਹੈ, ਰਾਤ ਵੀ ਨਹੀਂ ਨਾ ਹੀ, ਇਤਨਾ ਮੈਂ ਵੱਡਾ ਖਿਲਾੜੀ ਹਾਂ। ਮਾਸ਼ਾਅੱਲਾ, ਮੇਰੇ ਉਸਤਾਦ ਸਾਹਿਬ ਨੇ ਮੈਨੂੰ ਇਸ ਕਾਬਲ ਕਰ ਛੱਡਿਆ ਕਿ ਮੈਂ ਅੱਜ ਸਰੇਆਮ ਲਾਈਵ ਵੀ ਖੁੱਲ੍ਹ ਡੁੱਲ ਕੇ ਗੱਲ ਕਰਨਾ ਪਿਆ। ਠੀਕ ਹੋ ਗਿਆ, ਠੀਕ ਹੋ ਗਿਆ। ਅਤੇ ਮਿਹਰਬਾਨੀ ਅਤੇ ਨੇਕੀ ਹੈ ਉਸਤਾਦਾਂ ਦੀ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਕੀਤੇ ਹੈ, ਨਹੀਂ ਕਿ ਮੇਰੇ ਜਿਹੜਾ ਸ਼ਿਕਾਰੀ ਕੋਈ ਵੀ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਦਾ ਖੁੱਲ੍ਹ ਡੁੱਲ ਕੇ, ਤਾਂ ਨਾ ਹੀ ਕਰਨ ਹੁੰਦੀਆਂ। ਠੀਕ ਹੈ ਜੀ। ਮੈਨੂੰ ਕੋਈ ਆਪਣੇ ਆਪ 'ਤੇ ਥੋੜ੍ਹਾ ਫਖਰ ਵੀ ਹੈ ਅਤੇ ਫਨ ਵੀ ਹੈ। ਉਸਤਾਦਾਂ ਦੀ ਮਿਹਰਬਾਨੀ ਹੈ ਕਿ ਜਦੋਂ ਤੱਕ ਉਸਤਾਦ ਮੇਰੇ ਨਾਲ ਨੇ ਉਦੋਂ ਤੱਕ ਮੈਂ ਸਿਰ ਚੁੱਕ ਕੇ ਟੁਰਾਂ, ਦਾ ਸਿਰ ਸੱਟ ਕੇ ਟੁਰਨ ਦੀ ਮੈਨੂੰ ਆਦਤ ਨਹੀਂ ਹੋਣ ਲੱਗੀ, ਇਨਸ਼ਾਅੱਲਾ। ਅੱਛਾ, ਹੁਣ ਤੁਹਾਡੇ ਚੇਤਰ ਦੇ ਮੁਕਾਬਲੇ ਤੈਅ ਹੋ ਗਏ ਜੀ, ਚੇਤਰ ਕੱਲੇ ਦੇ ਜਾਂ ਵਿਸਾਖ ਜੇਠ ਦੇ ਵੀ? ਨਹੀਂ, ਚੇਤਰ ਤੇ ਜੇਠ ਦੇ। ਚੇਤਰ ਔਰ ਜੇਠ ਤੁਹਾਡੇ ਆਸਾਨ ਭਾਈ ਦੇ ਨਾਲ 1-to-1 ਮੁਕਾਬਲੇ ਤੈਅ? ਆਸਾਨ ਭਾਈ ਦੇ ਨਾਲ, ਠੀਕ ਹੈ। ਫਿਲਹਾਲ ਇਸ ਤਰ੍ਹਾਂ ਪ੍ਰਬੰਧ ਨਾਲ ਜੀ, ਨਹੀਂ ਉਹ ਇੱਕ ਦਿਨ ਨਾਗਾ ਦਾ ਹੈ, ਨਾਗਾਵਾਰ। ਕਿੰਨੀਆਂ ਪ੍ਰਵਾਦਾਂ ਤੁਹਾਡੀਆਂ? ਉਹ 5 ਪ੍ਰਵਾਦਾਂ ਬਚਿਆ ਨਹੀਂ ਅਜੇ। ਹਾਂਜੀ। ਅਤੇ 11 ਪ੍ਰਵਾਦਾਂ ਜਿਹੜੀਆਂ ਵੱਡੇ ਕਬੂਤਰਾਂ ਦੀਆਂ ਜੀ। ਲਓ ਜੀ ਦੋਸਤੋ, ਮੈਂ ਨਾ ਹੁਣ ਕੁਝ ਇੱਕ ਕਬੂਤਰ ਦੀ ਫਰਮਾਇਸ਼ ਹਾਲੇ ਹੋਰ ਕਰਾਂਗਾ ਜੀ ਕਾਮੀ ਭਾਈ ਕੋਲ, ਕਿ ਕੋਈ ਆਪਣੇ ਉਸਤਾਦ ਦਾ ਅਤੇ ਆਪਣਾ ਦਿਲ ਲੱਗੀ ਵਾਲਾ ਕਬੂਤਰ ਉਹ ਮੈਨੂੰ ਵਿਜ਼ਿਟ ਕਰਵਾਉਣ ਜੀ, ਦਿਖਾਉਣ ਮੈਨੂੰ। ਉਸ ਤੋਂ ਬਾਅਦ ਮੈਂ ਵਾਇੰਡ ਅਪ ਕਰਾਂਗਾ, ਅਤੇ ਉਸ ਤੋਂ ਪਹਿਲਾਂ ਮੈਂ ਉਸਤਾਦ ਮਕਸੂਦ ਦੇ ਹਵਾਲੇ ਨਾਲ ਥੋੜ੍ਹੀ ਗੁਫਤਗੂ ਕਰਨਾ। ਤੁਸੀਂ ਕਬੂਤਰ ਮੰਗਾਓ ਉਹਨਾਂ ਚਿਕਰ ਜੀ। ਲਓ ਜੀ ਦੋਸਤੋ, ਸਾਹਮਣੇ ਬੈਠੇ ਹੋ ਤਾਂ
ਉਸਤਾਦ ਮਕਸੂਦ ਆਫ ਅਕਾੜਾ ਚੁੱਕ ਸਾਡੇ ਪੜੋਸੀ ਨੇ ਜੀ, ਗਿਫਟ ਕੀ ਗਈ ਹੈ ਕਬੂਤਰ ਜੀ, ਆਪਕੋ ਦਿਖਾ ਰਹਾ ਹੂੰ ਜੀ। ਲੈ ਜੀ ਉਸਤਾਦ ਮਕਸੂਦ ਕੀ ਤਰਫ ਸੇ ਜੀ ਇਹ ਗਿਫਟ ਹੈ ਸਾਰੇ ਜੀ। ਦੇਖਿਆ ਜੀ ਉਸਤਾਦ ਕੈਸੇ ਖਿਦਮਤ ਕਰ ਰਹੇ ਹਾਂ ਜੀ ਸ਼ਾਗਿਰਦੋ ਕੇ ਜੀ। ਬਿਲਕੁਲ ਜੀ ਉਸਤਾਦ ਮਲਕ, ਹਾਂਜੀ ਬਿਲਕੁਲ, ਜਮਸ਼ੇਦ ਕੋਕਰ ਲਾਹੌਰ ਦੇ ਹਵਾਲੇ ਨਾਲ ਜੀ ਬੜੇ ਵੱਡੇ ਨਾਂ ਨੇ ਜੀ, ਉਹਨਾਂ ਨੇ ਗਿਫਟ ਕੀਤਾ ਜੀ ਮੈਨੂੰ। ਮਾਸ਼ਾਅੱਲਾ ਜੀ, ਇਸ ਲਓ ਜੀ ਕੁਝ ਅੱਛਾ ਜੀ ਜੀ ਲਓ ਜੀ ਮੇਰੀ ਪਸੰਦ ਉੱਤੇ ਜਿਹੜਾ ਹੈ ਬਰਡ ਲੈ ਕੇ ਆਇਆ ਹੈ, ਮੇਰੇ ਕਹਿ ਲਓ ਫੇਵਰੇਟ ਕਬੂਤਰ ਨੇ ਜਿਹੜੇ ਜਿਹੜਾ ਮੈਨੂੰ ਦਿਖਾ ਰਹੇ, ਮੈਨੂੰ ਨਹੀਂ ਸੀ ਪਤਾ ਉਹਨਾਂ ਕਬੂਤਰ ਕਿਹੜਾ ਦਿਖਾਉਣਾ ਜੀ। ਲਓ ਜੀ ਜਨਾਬ ਤੁਸੀਂ ਇਸ ਵਕਤ ਜੀ ਮਲਕ ਮਕਸੂਦ ਦੀ ਛੱਤ ਦੇ ਸ਼ਗਿਰਦ ਦੀ ਛੱਤ ਉੱਤੇ ਨਾ ਜੀ, ਉਸਤਾਦ ਮਲਕ ਮਕਸੂਦ ਦੇ ਸ਼ਗਿਰਦ ਦੀ ਛੱਤ ਉੱਤੇ ਮੌਜੂਦ ਹੋ ਜੀ, ਔਰ ਜਿਹੜਾ ਕਬੂਤਰ ਦਿਖਾ ਰਹੇ ਉਸਤਾਦਾਂ ਤਰਫ ਆਇਆ ਜੀ। ਲਓ ਜੀ ਉਸਤਾਦਾਂ ਦਾ ਗਿਫਟ ਦੇਖੋ ਜੀ, ਦੇਖੋ ਜੀ ਬਹੁਤਾ ਸ਼੍ਰੀ ਪਾਰਟੀ ਜੀ, ਲਾਹੌਰ ਚੈਂਪੀਅਨ ਜੀ, ਉਸਤਾਦ ਮਲਕ ਅਯਾਜ਼, ਉਸਤਾਦ ਮਲਕ ਜਮਸ਼ੇਦ ਕੋਕਰ, ਉਸਤਾਦ ਅਸ਼ਰਫ, ਇਹ ਸਾਰੀ ਇੱਕੋ ਹੀ ਪਾਰਟੀ ਆ ਜੀ ਜਿਨ੍ਹਾਂ ਦੀ ਪਹਿਲੀ ਛੱਤ ਆ, ਮੈਂ ਤੁਹਾਨੂੰ ਡਾਇਰੈਕਟ ਵਿਜ਼ਿਟ ਕਰਵਾ ਰਿਹਾ ਜੀ, ਆਉਂਦੇ ਮੈਂ ਸਿੱਧਾ ਖਾ ਰਹੀ ਹਾਂ, ਇਹਨਾਂ ਕੋਈ ਆਇਆ ਜੀ ਇਸ ਟਾਈਮ ਜੀ ਬਗਵਾਲ ਆਇਆ ਜੀ ਸਿੱਧਾ ਜੀ, ਬਹੁਤ ਆਲਾ ਜੀ, ਕਿਆ ਬਾਤ ਹੈ ਜੀ, ਮਜ਼ਾ ਆ ਗਿਆ ਜੀ, ਦਿਖਾਓ ਜੀ ਇਹਦਾ ਫਰੰਟ ਵੀ ਦਿਖਾਓ ਮੈਨੂੰ, ਨੀਚੇ ਥੋੜ੍ਹਾ ਕਰੋ ਉਹਨੂੰ, ਲਓ ਜੀ ਤੇ ਮੈਂ ਇਹਨੂੰ ਬੜੇ ਲਾਡਾਂ ਨਾਲ ਵੀ ਰੱਖਿਆ ਜੀ ਨਾ। ਅੱਛਾ ਠੀਕ ਹੋ ਗਿਆ, ਇਹਨੂੰ ਕੀ ਗੱਲ ਆ ਸੁਣਿਆ ਕੀ ਗੱਲ, ਕੋਈ ਕੈਮਰੇ ਤਾਂ ਲੱਗ ਗਿਆ, ਅੱਛਾ ਕੈਮਰੇ 'ਤੇ ਕੋਈ ਚੀਜ਼ ਲੱਗ ਗਈ ਸੀ, ਪਰਪੁਟ ਲੱਗ ਗਿਆ। ਦੋਸਤੋ ਸ਼ੌਕ ਕਰੋ ਜੀ, ਮੈਂ ਨਾ ਇਸ ਕਬੂਤਰ ਨੂੰ ਕੋਈ ਨਹੀਂ ਦੇਣਾ, ਵੈਸੇ ਮੋਤੀਆਂ ਵਾਲੇ ਟਾਈਪ ਕਬੂਤਰ ਲੱਗਦਾ ਜੀ ਸਾਡਾ ਜੀ, ਜੇ ਦੇਖਿਆ ਜਾਵੇ ਤਾਂ ਵੈਸੇ ਕਬੂਤਰ ਹੈ ਵੀ ਮੋਤੀਆਂ ਵਾਲਾ ਹੀ ਹੈ ਜੀ, ਔਰ ਮੈਂ ਖੁਸ਼ ਹੋਇਆ ਕਿ ਉਸਤਾਦ ਮੋਹਤਰਮ ਜਿਹੜੇ ਨਾ ਭਾਰ ਖਾਓ, ਖੁੱਲ੍ਹ ਖੁੱਲ੍ਹੋ ਖੁੱਲ੍ਹ ਪਾ, ਹਾਂਜੀ ਲਓ ਜੀ ਦੇਖੋ ਜੀ ਇਹਦਾ ਮੁਕੰਮਲ ਕੁੰਦਾ ਦੇਖੋ ਜੀ, ਲਓ ਜੀ ਦੁੰਮ ਤੋਂ ਲੈ ਕੇ ਅਤੇ ਆਖਰੀ ਪਰ ਤੱਕ ਜਿਹੜਾ ਜੀ ਇਹ ਲੈਸ ਵੀ ਹੈ, ਕਿਆ ਬਾਤ ਹੈ ਜੀ, ਮਜ਼ਾ ਆ ਗਿਆ ਜੀ, ਮਜ਼ਾ, ਇਹਦੇ ਪੰਜੇ ਵੀ ਦਿਖਾਓ, ਉਸਤਾਦ ਤੁਹਾਡਾ ਬਹੁਤ ਪਿਆਰ ਕਰਦਾ ਜੀ, ਜਿਹੜਾ ਉਸਤਾਦ ਪਿਆਰ ਕਰਦਾ ਅਤੇ ਤੁਹਾਨੂੰ ਇੰਨੇ ਅੱਛੇ ਬੜ ਦੇ ਰਿਹਾ ਜੀ, ਅੱਜ ਮੈਨੂੰ ਉਸਤਾਦ ਮਕਸੂਦ ਹੋਰ ਅੱਛਾ ਲੱਗਣਾ ਪਿਆ ਜੀ, ਨਹੀਂ ਅੱਗੇ ਹੀ ਅੱਛੇ ਨੇ, ਨਹੀਂ ਅੱਗੇ ਅੱਛੇ ਨੇ, ਅੱਜ ਹੋਰ ਜ਼ਿਆਦਾ ਅੱਛਾ ਲੱਗਣਾ ਪਿਆ ਜੀ, ਕਿਆ ਬਾਤ ਹੈ ਜੀ। ਲਓ ਜੀ ਦੋਸਤੋ ਮੈਂ ਨਾ ਉਸਤਾਦ ਮਕਸੂਦ ਦੇ ਜਿਹੜੇ ਹੋਰ ਕਬੂਤਰ ਆਏ ਆ, ਮੈਂ ਅੱਛਾ ਹੋਰ ਵੀ ਕੋਈ ਦਿਖਾਉਣਾ ਜੀ, ਸਾਡੇ ਘਰ ਦਾ ਕਾਲਾ ਕਬੂਤਰ, ਲਓ ਜੀ ਸ਼ਾਨੀ ਜਿਹੜਾ ਨਾ ਉਹ, ਅੱਛਾ ਕੋਈ ਸਪੈਸ਼ਲ ਚਿੱਪ ਹੋਰ ਵੀ ਹੈਗਾ ਜੀ, ਠੀਕ ਹੋ ਗਿਆ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਠੀਕ ਹੋ ਜੀ। ਤਨਵੀਰ ਸ਼ਾਨ ਸਾਹਿਬ, ਫੈਜ਼ਾਨ ਬਾਈ ਤੁਹਾਡਾ ਬਹੁਤ ਸ਼ੁਕਰੀਆ ਜੀ। ਲਓ ਜੀ ਅਮਾਨ ਬੁੱਟਰ ਸਾਹਿਬ ਆਏ ਆ ਜੀ, ਆਰ ਅਰਫਾਨ ਅਲੀ ਸਾਹਿਬ ਆਏ ਨੇ ਸਾਡੇ ਨਾਲ ਜੀ। ਦੋਸਤੋ ਮੈਂ ਨਾ ਤੁਹਾਨੂੰ ਕੁਝ ਕਬੂਤਰ ਹੋਰ ਵੀ ਦਿਖਾਉਣਾ ਚਾਹੁੰਦਾ ਇਸ ਟਾਈਮ ਜਿਹੜੇ ਨੇ ਨਾ, ਇਹ ਆਹ ਦੇਖੋ ਸਾਰੇ ਕਬੂਤਰ ਇਹਨਾਂ ਨੇ ਲੈਸ ਕੀਤੇ ਨੇ ਤਿਆਰੀ ਵਾਸਤੇ ਜੀ, ਠੀਕ ਹੈ ਜੀ, ਕੱਢੋ ਕੱਢੋ, ਹਾਂ ਜਗ ਦਿਖਾਓ, ਠੀਕ ਆ ਜੀ। ਲਓ ਜੀ
ਸਿੰਪਲ ਜਿਹੜੀ ਹੈ ਛੋਟੀ ਜਿਹੀ ਛੱਤ ਹੈ ਜੀ, ਏਡੀ ਵੱਡੀ ਛੱਤ ਵੀ ਨਹੀਂ ਜੇ। ਹਾਂਜੀ ਉਮਰ ਵੀ ਥੋੜ੍ਹੀ ਹੈ ਅਤੇ ਛੱਤ ਵੀ ਛੋਟੀ ਹੈ ਅਤੇ ਸ਼ੌਕ ਵੀ ਬੇਸ਼ੁਮਾਰ ਹੈ ਜੀ। ਠੀਕ ਹੈ ਜੀ, ਸ਼ੌਕ ਵੀ ਬਹੁਤ ਆਲਾ ਜੀ, ਕਿਆ ਬਾਤ ਹੈ ਜੀ। ਲਓ ਜੀ ਇਸ ਟਾਈਮ ਤੁਸੀਂ ਬਗਵਾਲ ਵਿੱਚ ਮੇਰੇ ਨਾਲ ਲਾਈਵ ਹੋ ਜੀ, ਔਰ ਜ਼ਬਰਦਸਤ ਸ਼ੌਕ ਕਰਦੇ ਪਏ ਹੋ ਜੀ। ਉਸਤਾਦ ਬਹੁਤ ਸ਼ਰੀਫ ਪਾਰਟੀ ਦਾ ਜੀ, ਉਸਤਾਦ ਬਹੁਤ ਸ਼ਰੀਫ ਚੈਂਪੀਅਨ ਲਾਹੌਰ ਜੀ, ਸ਼ਾਨਦਾਰ। ਔਰ ਇੱਕ ਇੱਕ ਮੈਂ ਚੀਜ਼ ਹੋਰ ਦੇਖੀ ਹੈ ਜੀ, ਲਓ ਜੀ ਮਾਸ਼ਾਅੱਲਾ, ਇਹ ਵੀ ਸਾਰੇ ਉਧਰੋਂ ਜੀ, ਮਾਸ਼ਾਅੱਲਾ ਮਾਸ਼ਾਅੱਲਾ। ਲਓ ਜੀ ਦੇਖੋ ਸ਼ੌਕ ਕਰੋ ਦੋਸਤੋ, ਤੁਹਾਨੂੰ ਮਜ਼ਾ ਆਏਗਾ ਜੀ। ਲਓ ਜੀ ਮੈਂ ਇੱਥੇ ਨੀਚੇ ਆ ਜਾ ਵੀ ਆ ਜਾ ਜੀ, ਹਾਂਜੀ ਕੀ ਦਿਖਾ ਰਹੇ ਸ਼ਾਨੀ ਜੀ ਤੁਹਾਨੂੰ? ਸਾਡੇ ਕੋਲ ਬਹੁਤ ਹੀ ਅੱਛੀਆਂ ਪਰਵਾਜ਼ਾਂ, ਸ਼ਾਮ ਸ਼ਾਮ ਦੀਆਂ ਪਰਵਾਜ਼ਾਂ ਕਰਦੇ। ਦੋਸਤੋ ਮੈਂ ਅੱਜ ਇੱਕ ਨਵੇਂ ਅੰਦਾਜ਼ ਨਾਲ ਜ਼ਰਾ ਹਟ ਕੇ ਕਬੂਤਰ ਦਿਖਾ ਰਿਹਾ ਜੀ। ਮੈਂ ਸਿਰ ਤੋਂ ਲੈ ਕੇ ਚੁੰਝ ਤੱਕ ਕੁਝ ਦਿਖਾਉਣਾ ਚਾਹ ਰਿਹਾ। ਜੇ ਕੋਈ ਦੋਸਤ ਸ਼ੌਕ ਕਰੇ, ਕੁਛ ਸਮਝਣ ਵਾਲੇ ਵਾਲਾ ਹੋਵੇਗਾ ਤਾਂ ਫਿਰ ਇਨਸ਼ਾਅੱਲਾ ਉਹਨੂੰ ਮਜ਼ਾ ਆਏਗਾ ਸ਼ੌਕ। ਇਹ ਤੁਹਾਡਾ ਵਾਕਈ ਕਬੂਤਰ ਬਹੁਤ ਛੇੜਾ ਲੱਗ ਬਣਿਆ ਜੀ, ਇਹ ਸਾਡੇ ਘਰ ਜੋੜਾ ਹੈ ਅਤੇ ਸਾਨੂੰ ਮਾਣ ਹੈ ਇਸ ਜੋੜੇ ਉੱਤੇ। ਇਸ ਇਹਨਾਂ ਕਬੂਤਰਾਂ ਦੀਆਂ ਪਰਵਾਜ਼ਾਂ ਹੀ ਪੂਰੀਆਂ ਨਹੀਂ ਹੁੰਦੀਆਂ। ਬਿਲਕੁਲ ਇਹ ਤੁਹਾਡੇ ਬਰਡ ਇੰਨੇ ਅੱਛੇ, ਜਿੰਨੇ ਤੁਸੀਂ ਅੱਛੇ ਮੈਨੂੰ ਬਣਦਾ ਆਏ ਨਾ ਪਹਿਲਾਂ ਉਸ ਮੋਤੀਆਂ ਵਾਲੇ ਤੋਂ ਵੀ, ਇਹ ਉਹ ਕਬੂਤਰ ਨੇ ਜਿਨ੍ਹਾਂ ਦੀਆਂ ਪਰਵਾਜ਼ਾਂ ਹੀ ਪੂਰੀਆਂ ਨਹੀਂ ਹੁੰਦੀਆਂ। ਇਹ ਥੱਕਦੇ ਹੀ ਨਹੀਂ ਹੋਣਗੇ ਮੇਰਾ ਖਿਆਲ, ਥੱਕਦੇ ਹੀ ਨਹੀਂ ਹੈ। ਸਾਡੇ ਕੋਲ ਸ਼ਾਮ ਸ਼ਾਮ ਉੱਠਦੇ ਆ, ਉੱਠ ਸਕਦੇ ਆ। ਕਿਆ ਬਾਤ ਹੈ ਜੀ, ਮਜ਼ਾ ਆ ਗਿਆ ਜੀ, ਮਜ਼ਾ। ਲਓ ਦੋਸਤੋ ਕਰੋ ਜੀ ਫਿਰ ਜ਼ੌਕ ਸ਼ੌਕ ਜੀ। ਇਹ ਮੰਡਣੇ ਕਬੂਤਰ ਨਹੀਂ ਜੀ, ਬੜਾ ਚੀਜ਼ ਹੀ ਫੜੀ ਹੈ ਹੱਥ 'ਚ। ਨੀਲੇ ਜੀ ਕੀ ਨਾਂ ਤੁਹਾਡਾ ਜੀ? ਕਾਲੇ ਬਾਮੇ, ਬਾਮੇ ਕੀ ਹੋਇਆ? ਤਕਰੀਬਨ ਇਸਦੀ ਉਮਰ ਵੀ ਤਕਰੀਬਨ 12 ਸਾਲ ਜਾਂ 14 ਸਾਲ ਹੋ ਗਈ ਹੈ। ਕਿਆ ਬਾਤ ਹੈ ਜੀ, ਮਜ਼ਾ ਆਇਆ। ਅਸੀਂ ਤੇ ਬੱਚੇ ਵੀ ਕਢਾ ਕਢਾਉਂਦੇ ਰਹੇ ਆ, ਉੱਥੇ ਛੱਤ ਹੈ ਬੇਬਾ ਉੱਡੇ ਤੇ ਹੁਣ ਕਬੂਤਰ ਵੀ ਇੱਥੇ ਮੇਰੇ ਕੋਲ ਉੱਡਦਾ ਪਿਆ। ਕਿਆ ਬਾਤ ਹੈ ਜੀ, ਦੇਖੋ ਜੀ ਦੋਸਤੋ ਜਿਹੜੇ ਉਸਤਾਦ ਮਿਹਨਤੀ ਹੈ, ਮੁਸ਼ਕਤੀ ਹੈ ਔਰ ਆਪਣੇ ਸ਼ੌਕ ਨਾਲ ਲਾਇਲ ਨੇ ਸਾਰੇ, ਉਹਨਾਂ ਦੇ ਚਰਚੇ ਫਿਰ ਇੱਦਾਂ ਹੁੰਦੇ ਜੀ। ਉਸਤਾਦ ਮਕਸੂਦ ਆ ਫੱਕਾੜਾ ਜੀ, ਯਕੀਨ ਉਹਨਾਂ ਦਾ ਜ਼ਿਕਰ ਹੋਣਾ ਚਾਹੀਦਾ, ਉਹਨਾਂ ਨੇ ਇੰਨੇ ਅੱਛੇ ਆਪਣੇ ਦੋਸਤਾਂ ਨੂੰ। ਇਹ ਪਹਿਲਾਂ ਕਬੂਤਰ ਸਾਡੇ ਕੋਲ ਬੱਚੇ ਉਡਾਉਂਦਾ ਸੀ। ਅੱਛਾ ਠੀਕ ਹੈ, ਹੁਣ ਇਹ ਕਬੂਤਰ 'ਚ ਥੋੜ੍ਹਾ ਡਿਫਾਲਟ ਹੋ ਗਿਆ, ਉਹਦੀ ਵਜ੍ਹਾ ਤੁਸੀਂ ਉਡਾਉਣਾ ਸ਼ੁਰੂ ਕਰ ਦਿੱਤੇ। ਠੀਕ ਹੈ, ਤਾਂ ਕਿ ਆਪਣੀ ਜਗ੍ਹਾ 'ਤੇ ਆ ਜਾਵੇ, ਆ ਜਾਵੇ। ਠੀਕ ਹੈ, ਬਿਲਕੁਲ ਠੀਕ ਹੈ। ਐਡਾ ਕਿ ਸਿਆਣਾ ਕਬੂਤਰ ਜੇ ਸਾਡੇ ਕੋਲ ਬਿੱਦਰ ਮਰਜਾਨ ਵੀ ਕੋਈ 4-5 ਸਾਲ ਵੱਧ ਹੀ ਉੱਡਿਆ। ਹਾਂਜੀ, ਫਿਰ ਇਹਨੂੰ ਮੈਂ ਇੱਥੇ ਲਿਆ ਕੇ ਉਡਾਉਣਾ ਸ਼ੁਰੂ ਕੀਤਾ ਤਾਂ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਆ, ਇਹਦਾ ਕਿਰਿਆ ਵੀ ਨਹੀਂ ਬਾਹਰ ਬੈਠਾ, ਸਿੱਧਾ ਜਾਲ ਦੇਣ ਕੇ ਬਹਿੰਦਾ। ਕਿਆ ਬਾਤ ਹੈ ਜੀ, ਠੀਕ ਹੈ। ਕਬੂਤਰ ਹੈ ਸਾਡਾ ਬੜਾ ਮਸ਼ਹੂਰ, ਥੋੜ੍ਹੀ ਚਿਕਰ ਇਹ 15 ਨੰਬਰ ਕਬੂਤਰ ਹੈ ਸਾਡਾ ਜੀ। ਜੀ ਦੋਸਤੋ ਕਾਫੀ ਸ਼ੌਕ ਹੋਇਆ ਜੀ ਇਸ ਵਕਤ, ਤੁਸੀਂ ਦੇਖੋ ਮੇਰੇ ਨਾਲ ਜੀ ਪੂਰੀ ਛੱਤ ਜਿਹੜੀ ਹੈ ਜੀ
ਇਹ ਦੋਸਤਾਂ ਦੇ ਨਾਲ ਭਰੀ ਹੋਈ ਹੈ ਜੀ, ਅਤੇ ਜ਼ੌਕ ਸ਼ੌਕ ਦਾ ਕੋਈ ਮੁੱਲ ਨਹੀਂ ਹੈ ਜੀ। ਮਾਸ਼ਾਅੱਲਾ ਜਿਹੜੇ ਦੋਸਤ ਦੇਖਦੇ ਪਏ ਆ, ਸੁਣਦੇ ਪਏ ਆ, ਦੂਰੋਂ ਦੂਰੋਂ ਦੇਖਣ ਵਾਸਤੇ ਮਾਸ਼ਾਅੱਲਾ ਸ਼ੌਕ ਨੂੰ ਨਾ, ਆਹ ਦੇਖੋ ਮੋਟਰਸਾਈਕਲ 'ਤੇ ਆ ਰਿਹਾ ਦੋਸਤ ਜੀ, ਦੇਖਦੇ ਪਏ, ਇਹ ਸ਼ੌਕ ਆ ਜੀ, ਬਿਲਕੁਲ ਪਿੰਡੋਂ ਅਸੀਂ ਕਾਫੀ ਦੂਰ ਆ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜੀ, ਆਹ ਦੇਖੋ ਠੀਕ ਹੈ, ਅਤੇ ਆਹ ਦੇਖੋ ਪਿੱਛੇ ਇਹ ਰਿਹਾ ਸ਼ੌਕ ਜੀ, ਠੀਕ ਹੈ, ਅਸੀਂ ਕਿੱਥੇ ਜਮਦੇ ਨੇ ਜਦੋਂ ਜਾਗ ਲੱਗਦੀ, ਵਗਣਾ ਦੁੱਧ ਦੁੱਧ ਰਹਿੰਦਾ, ਜਾਗ ਜਾਗ ਰਹਿੰਦੀ ਹੈ, ਦਹੀਂ ਉਰੋਂ ਬਣਦਾ ਜਦੋਂ ਉਹ ਆਪਣੇ ਮੁਕੰਮਲ ਹਾਲਤ ਚ ਆਉਂਦਾ ਜੀ, ਜਦੋਂ ਉਹਦੇ ਲਵਾਜ਼ਮਾਤ ਪੂਰੇ ਹੁੰਦੇ ਨੇ, ਤੇ ਜਿਹੜੇ ਉਸਤਾਦ ਆਪਣੇ ਸ਼ਾਗਿਰਦਾਂ ਦੀ ਰਹਿਨਮਾਈ ਕਰਦੇ ਨੇ, ਜਿਹੜੇ ਸ਼ਾਗਿਰਦ ਆਪਣੇ ਉਸਤਾਦਾਂ ਦੀ ਨਾਲ ਮੁਹੱਬਤ ਕਰਦੇ ਨੇ, ਉਹਨਾਂ ਦਾ ਫਿਰ ਇਸ ਤਰ੍ਹਾਂ ਅੱਲਾਹ ਪਾਕ ਨੂੰ ਜਰੂਰ। ਲਓ ਜੀ, ਇਹ ਸਾਡੇ ਨਾਲ ਜੀ ਹੋਰ ਦੋਸਤ ਸ਼ੌਕ ਪਿੱਛੇ ਲੈ ਕੇ ਆ ਰਹੇ ਨੇ ਸਾਰੇ, ਮਾਸ਼ਾਅੱਲਾ ਜੀ, ਨਾਲ ਵਾਲੇ ਪਿੰਡ ਤੋਂ ਮਸਾਏ ਨੇ ਸਾਡੇ, ਹਾਂਜੀ ਇੱਧਰ ਇੱਧਰ ਆਇਓ, ਇੱਧਰ ਆਓ, ਇੱਥੇ ਆਓ, ਪੀਰ ਨੇ ਸਾਡੇ ਇੱਥੇ ਆਓ ਜੀ, ਤੱਕ ਬੈਠੇ, ਅੱਛਾ ਫੋਟੋ ਬਣਾ ਜੀ। ਲਓ ਜੀ ਦੋਸਤੋ ਜੀ, ਕਾਸਮ ਸ਼ਾਹ ਸਾਹਿਬ ਸਾਡੇ ਨਾਲ, ਜੰਡ ਸ਼ਰੀਫ ਤੋਂ, ਦੂਸਰੇ ਦੋਸਤ ਨਾਲ ਆਇਓ ਵੀ, ਇੱਥੇ ਗਿਆ ਹੋ ਜੀ, ਮਲਕ ਵਕਾਸ ਸਾਹਿਬ ਨੇ, ਲਓ ਜੀ ਮਲਕ ਵਕਾਸ ਸਾਹਿਬ ਆਏ ਨੇ, ਸ਼ਾਹ ਸਾਹਿਬ ਆਏ ਨੇ ਜੀ, ਇੱਕ ਨਾਲ ਹੋਰ ਜੀ ਸਾਰੇ ਸ਼ੌਕੀਨ ਨੇ ਜੀ ਮਾਸ਼ਾਅੱਲਾ। ਦੋਸਤੋ ਇਸ ਉਮੀਦ ਨਾਲ ਕਿ ਇਨਸ਼ਾਅੱਲਾ ਤਾਲਾ ਇਹ ਸਿਲਸਿਲਾ ਵੀ ਤੁਸੀਂ ਤੱਕ ਹੁਣ ਤੁਸੀਂ ਆਹ ਦੇਖਿਓ, ਸਾਨੂੰ ਨਾਲ ਲਿਓ ਸਾਰਿਆਂ ਨੂੰ, ਜੀ ਮੈਂ ਸਾਰੇ ਦੋਸਤਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਇਸ ਚੀਜ਼ ਸ਼ਾਹ ਸਾਹਿਬ ਦੂਰੋਂ ਦੇਖਣ ਵਾਸਤੇ ਆਏ ਨੇ, ਸ਼ਾਨੀ ਭਾਈ ਨੇ ਤਾਂ ਅੱਜ ਮੈਨੂੰ ਲੁੱਕ ਆਫਟਰ ਵੀ ਕੀਤਾ ਜੀ, ਨਾਲ ਲੈ ਕੇ ਮੇਰੇ ਲਈ ਆਸਾਨੀਆਂ ਪੈਦਾ ਕੀਤੀਆਂ ਨੇ, ਮੰਮੀ ਭਾਈ ਨੇ ਬੜੀ ਮੁਹੱਬਤ ਕੀਤੀ ਹੈ ਜੀ, ਇਹ ਨਾਲ ਨੇ ਦੋਸਤ ਸਾਰੇ ਵਾਲੇ ਹੈ, ਪਿੱਛੇ ਭਾਈ ਸਾਨੂੰ ਅਸੀਂ ਉਹਨੂੰ ਛੱਡ ਕੇ ਆ ਗਏ ਸੀ, ਠੀਕ ਹੈ ਜੀ, ਅਤੇ ਤੁਰ ਕੇ ਆਏ ਨੇ ਉੱਥੋਂ ਪੈਦਲ, ਨਾਲ ਜਿਹੜੇ ਦੂਸਰੇ ਮਹਿਮਾਨ ਪਿੱਛੇ ਨੇ ਕੁਝ ਸਾਰੇ ਜੀ, ਇੱਕ ਬੱਚਾ ਹੋਰ ਵੀ ਹੈ, ਇਹ ਵੀ ਬਜ਼ੁਰਗ ਨਾਲ ਸਾਡੇ ਨਾਲ ਆਏ ਨੇ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ, ਉਸਤਾਦ ਮਕਸੂਦ ਆਫ ਅਖਾੜਾ ਜਨਾਬ, ਉਹਨਾਂ ਦੇ ਸ਼ਾਗਿਰਦ ਕਾਮੀ ਮਲਕ ਕਾਮੀ ਜੀ, ਠੀਕ ਹੈ ਜੀ, ਮਲਕ ਇਜਾਜ਼ ਦੇ ਮਲਕ ਨਾਲ ਮਲਕ ਗ੍ਰਾਮੀ ਜੀ, ਉਹਨਾਂ ਦੀ ਛੱਤ ਅਸੀਂ ਇਸ ਟਾਈਮ ਮੌਜੂਦ ਸੀ ਜੀ, ਇਸ ਟਾਈਮ ਮੈਂ ਚਾਹੁੰਦਾ ਕਿ ਹੁਣ ਇਹਨੂੰ ਵਾਈਡ ਅਪ ਕਰਾਂ ਜੀ, ਬਗਵਾਲ ਦਾ ਇਹ ਛੋਟਾ ਜਿਹਾ ਕਸਬਾ ਟੈਪ ਇਲਾਕਾ ਹੈ, ਕਹਿੰਦਾ ਕਿ ਇਹਦਾ ਵੱਡਾ ਨਹੀਂ ਰਹਾ, ਲੇਕਿਨ ਸ਼ੌਕ ਬੇਸ਼ੁਮਾਰ ਹੈ ਜੀ, ਇਨਸ਼ਾਅੱਲਾ ਅਗਲੀ ਛੱਤ ਫਿਰ ਇਨਸ਼ਾਅੱਲਾ ਵਿਜ਼ਿਟ ਵਾਸਤੇ ਤੁਹਾਨੂੰ ਮੈਂ ਬਹੁਤ ਜਲਦੀ ਪੇਸ਼ ਕਰਨ ਵਾਲਾ ਜੀ, ਫਿਰ ਨਾਲ ਇਜਾਜ਼ਤ ਦਿਓ ਜੀ, ਅੱਲਾ ਹਾਫਿਜ਼।